아예 혼자서 온라인 단톡하기 유통으로 할렐루야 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 이리로 보시 오케이 परमेश्वर का धन्यवाद करने के लिए सारी नीतियों भैया ਭਲਾਈਆਂ ਦੇ ਲਈ ਉਹਦੀਆਂ ਮਿਹਰਬਾਨੀਆਂ ਦੇ ਲਈ ਉਹਦੀਆਂ ਵਫਾਦਾਰੀਆਂ ਦੇ ਲਈ ਜਿਹੜੇ ਉਹਨੇ ਸਾਡੇ 'ਤੇ ਕੀਤੇ ਨੇ ਇਸ ਤੋਂ ਪਹਿਲਾਂ ਕਿ ਮੈਂ ਪ੍ਰਭੂ ਦੇ ਵਚਨ ਦੇ ਵਿੱਚ ਜਾਵਾਂ ਮੈਂ ਬੇਨਤੀ ਕਰਾਂਗਾ ਪ੍ਰਸਤ ਪ੍ਰਦੀਪ ਜੀ ਅੱਗੇ ਕਿ ਜਿੰਨੇ ਵੀ ਵਲੰਟੀਅਰ ਨੇ ਵਲੰਟੀਅਰ ਸਾਹਿਬ ਰੈਡੀਸ਼ਰਟ ਜਿੰਨੇ ਵੀ ਲੋਕ ਬਾਹਰ ਦੀ ਕਿਰਪਾ ਕਰਕੇ ਅੰਦਰ ਲੈ ਕੇ ਆਉਣ ਕੋਈ ਖਾਣਾ ਨਹੀਂ ਵਰਤਿਆ ਜਾਏਗਾ ਕੋਈ ਚਾਹ ਨਹੀਂ ਵਰਤੀ ਜਾਏਗੀ ਜਿੰਨਾ ਜੇਕਰ ਇਹ ਪ੍ਰਭੂ ਦਾ ਬਚਨ ਨਹੀਂ ਮਿਲਦਾ ਔਰ ਉਹਨਾਂ ਜੇਕਰ ਕੋਈ ਵੀ ਨਾ ਰੋਟੀ ਅਤੇ ਨਾ ਕੋਈ ਚਾਹ ਪਾਣੀ ਹੋਵੇਗਾ ਫਿਰ ਮੈਂ ਸਹਿਮਤ ਹੋ ਬੜੇ ਦੁਖੀ ਹੋ ਗਏ ਰੋਟੀ ਵੀ ਮਿਲੇਗੀ ਚਾਹ ਵੀ ਸ਼ਰਬਾਨ ਵਿੱਚ ਮਿਲ ਜਾਏਗੀ ਅਤੇ ਉਹ ਖਾ ਕੇ ਫਿਰ ਭੁੱਖ ਲੱਗੇਗੀ ਪਰ ਆਹ ਬਚਨ ਦੀ ਜਦੋਂ ਕਾਲ ਪੈ ਜਾਣਾ ਨਾ ਉਦੋਂ ਲੱਭਣਾ ਹੈ ਅੱਜ ਹੁਸ਼ਿਆਰਪੁਰ
चर्च ऑफ गॉड चर्च दे विच हां पास्टर कश्मीरी लाल जी जिन्हां ने शायद इन्होंने भी नहीं सोचा होना कि मैं कभी सेवा करांगा, पर रब की सोच से और परमेश्वर ने इन्होंने चुनिया और एक डॉक्टरी लैब के विचों अपना वो सफर पूरा करके तो परमेश्वर ने उस दरम्यान भी ये सेवा करते थे लेकिन फुल टाइम जेड़े प्रभु की सेवकाई के विच है और रब का शुक्र करते अपने परिवार के लिए साड़ी आंटी जिन्हों मैं अपनी माँ बनाया सी मरियम जी जेडे पिछले साल इस संसार तो पूछ कर गए और परमेश्वर का शुक्र है कि इस परिवार को संभाल के रखा और इन्हों का अच्छा परिवार है सारिया गलों के लिए मैं प्रभु का धन्यवाद करते अज का वचन है एक मसीही इंसान की जिंदगी केड़े केड़े गुण होने चाहिए ने और दूसरा पत्रस पहला अध्याय ओदी 5 अध्याय तो लेके 11 अध्याय तक पढ़िया है और मैं सारी गलों के ऊपर नहीं बोलूंगा लेकिन थोड़े थोड़े शब्दों के बीच मैं इसे खत्म करूंगा उसके बाद जिन्हें पवित्र आत्मा नहीं मिलिया उन्होंने प्रार्थना की जाएगी और जो भूखे ते प्यासे ने प्रभु की सामर्थ के नाल भरना इहदे नाल उन्होंने भी प्रार्थना की जाएंगे जो आत्मिक बीमार है किड़े बीमार ने बोलो आत्मिक रीति दे नाल बीमार है जेड़े प्रार्थना विच कमजोर प्रभु दी पवित्र बाणी पढ़न नूं सुनन नूं कमजोर चर्च आउण विच कमजोर और वर्त रखण विच कमजोर दसवां हिस्सा देण विच कमजोर और आलसी गुणां दिखांदे ने और उन्हां दे लई प्रार्थना की जाएगी ताकि वह आत्मिक बीमारी दे विच ना पैण सगों इन्हां चीज़ां तों बाहर आण और पूरी रीति नाल प्रभु विच वड़दे जाण उस तों बाद प्रार्थना की जाएगी जिहड़े शरीरक रीति नाल बीमार ने प्रभु उन्हां ते दया करेगा उन्हां लई प्रार्थना की जाएगी जिन्हां दे घरे कोई औलाद नहीं है संतान नहीं है परमेश्वर उन्हां ते भी दया करेगा और अलग अलग बीमारियों के नाल जकड़े लोग उन्होंने लिए प्रार्थना करेंगे सुनिए बीमारियों तो छुटकारा या बरकत उदो ही मिलनगिया जो तुसी इस प्रभु के वचन को अपनी जिंदगी च लैके ते चलोगे हालेलुया हालेलुया इत्थे बहुत सारे भैन भाई बैठे ने जिहड़े हर मीटिंग च शायद जाते ने ਉਤੇ ਦੁਆਵਾਂ ਹੁੰਦੀਆਂ ਚੰਗੇ ਹੋ ਜਾਂਦੇ ਫਿਰ ਜਦੋਂ ਘਰ ਜਾਂਦੇ ਨੇ ਜਿੱਦਾਂ ਦੇ ਸੀ ਉਦਾਂ ਦੇ ਫਿਰ ਹੁੰਦੇ ਨੇ ਹਾਲੇਲੂਯਾ ਹਾਲੇਲੂਯਾ ਇਹਨੂੰ ਕਿ ਜਗ੍ਹਾ ਸੈੱਟ ਕਰਕੇ ਫੋਨ ਲੈ ਦਿੰਦਾ ਹੈ ਔਰ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ ਕਿਉਂਕਿ ਉਹ ਜਾਂਦੇ ਨੇ ਸਿਰਫ ਚੰਗਾਈ ਹੈ ਜਾਂਦੇ ਨੇ ਸਿਰਫ ਬਰਕਤਾਂ ਮਿਲ ਜੇ ਪਾਸਟਰ ਸਾਹਿਬ ਅਲਾਦੀਨ ਦਾ ਚਿਰਾਗ ਕਿਸਾਨ ਤੇ ਉਹਦੇ ਵਿੱਚ ਇੱਕ ਜੰਦੂਤ ਨਿਕਲੇ ਤੇ ਫਿਰ ਪੁੱਛੇ ਮੇਰੇ ਆਕਾ ਬੋਲੋ ਕੀ ਗੱਲ ਹੈ ਤੇ ਉਹ ਫਿਰ ਕਹੇ ਵੀ ਇਹਨਾਂ ਨੂੰ ਆਹ ਚੀਜ਼ਾਂ ਦੀ ਜ਼ਰੂਰਤ ਹੈ ਰਾਤੋ ਰਾਤ ਨਹਿਰ ਬਣਾ ਦਿਓ ਰਾਤੋ ਰਾਤ ਅਮਰੀਕਾ ਪਹੁੰਚਾ ਦਿਓ ਰਾਤੋ ਰਾਤ ਆਹ ਹੋ ਜਾਵੇ ਪਰ ਪ੍ਰਭੂ ਦੇ ਵਚਨ ਨੂੰ ਪਸੰਦ ਨਹੀਂ ਕਰਦੇ ਚਰਚ ਜਾਣਾ ਪਸੰਦ ਨਹੀਂ ਕਰਦੇ प्रभु यीशु की पवित्र बाणी को पढ़ना सुनना पसंद नहीं करते प्रार्थना करनी उन्होंने भारी लगती है और मैं जिदा अलादीन ने चिराग को घसा के रातों रात मैं बन जाता एक सेकंड चो खत्म भी हो जाता हालेलुया हालेलुया पर जो तुसी अंदरों मजबूत है तो फिर प्रभु के वचन के सानू बहुत जगह मिलती है ਜਿਨ੍ਹਾਂ ਦੇ ਵਿੱਚ ਇਹ ਬਿਆਨ ਕੀਤਾ ਗਿਆ ਪ੍ਰਭੂ ਮਚਾਵੇ ਜਾਂ ਨਾ ਮਚਾਵੇ ਉਹ ਚੰਗਾ ਕਰੇ ਜਾਂ ਨਾ ਚੰਗਾ ਕਰੇ ਪਰ ਉਹਦਾ ਨਾਮ ਲੈਣ ਨੂੰ ਅਸੀਂ ਹਟਣਾ ਨਹੀਂ ਹੈ ਹਾਲੇਲੂਯਾ ਹਾਲੇਲੂਯਾ ਇੱਥੇ ਸੱਤ ਗੱਲਾਂ ਹੈ ਕਿੰਨੀਆਂ ਗੱਲਾਂ ਬੋਲੋ ਪਹਿਲੀ ਗੱਲ ਕੀ ਹੈ ਨੇਚਾ ਦੁਆਰਾ ਪੜ੍ਹ ਲਿਖੇ ਜੀ ਕਲੀ ਕਲੀ ਗੱਲ
ਤੁਸੀਂ ਆਪਣੇ ਵੱਲੋਂ ਵੱਡਾ ਯਤਨ ਕਰਕੇ ਆਪਣੀ ਨੇਚਰ ਨਾਲ ਨੇਕੀ ਅਤੇ ਨੇਕੀ ਨਾਲ ਗਿਆਨ। ਸੁਣੋ, ਪਹਿਲੀ ਗੱਲ ਨੇਚਰ, ਦੂਸਰੀ ਗੱਲ ਨੇਕੀ, ਤੀਸਰੀ ਗੱਲ ਗਿਆਨ, ਅੱਗੇ ਸੰਜਮ, ਫਿਰ ਹੈ ਸੰਜਮ ਔਰ ਧੀਰਜ। ਧੀਰਜ ਹੈ, ਧੀਰਜ ਨਾਲ ਭਗਤੀ, ਭਗਤੀ ਕਰਨੀ ਹੈ, ਫਿਰ ਪਰਪਰ ਦਾ ਪ੍ਰੇਮ, ਪਰਪਰ ਦਾ ਪ੍ਰੇਮ, ਭਾਈਚਾਰੇ ਦਾ ਪਿਆਰ। ਸੁਣੀ, ਪਹਿਲੀ ਗੱਲ ਵਿਸ਼ਵਾਸ ਉਹ ਚੀਜ਼ ਹੈ ਜਿਹਨੂੰ ਪਰਮੇਸ਼ਰ ਪਸੰਦ ਕਰਦਾ ਹੈ। ਹਾਲੇਲੂਯਾ। ਨੇਚਰ ਉਹ ਚੀਜ਼ ਹੈ ਜਿਹਨੂੰ ਪਰਮੇਸ਼ਰ ਕੀ ਕਰਦਾ ਹੈ, ਪਸੰਦ ਕਰਦਾ, ਕਿਉਂਕਿ ਇਬਰਾਨੀਆਂ ਦੇ ਵਿੱਚ ਸਾਨੂੰ ਮਿਲਦਾ ਹੈ ਕਿ ਨੇਚਰ ਵਜੋਂ ਉਹਦੇ ਮਨ ਨੂੰ ਭਾਉਣਾ ਅਨੁਭਾਉਣਾ ਹੈ। ਹਾਲੇਲੂਯਾ। ਸ਼ਾਇਦ ਅੰਤਿਮ ਛੇਆਂ ਵਿੱਚ ਤੁਹਾਨੂੰ ਮਿਲੇਗਾ ਨੇਚਰ ਵਜੋਂ ਪਰਮੇਸ਼ਰ ਦੇ ਮਨ ਨੂੰ ਭਾਉਣਾ ਕੀ ਹੈ, ਅਨੁਭਾਉਣਾ ਹੈ। ਜਿਹੜਾ ਪ੍ਰਭੂ ਕੋਲ ਆਉਂਦਾ ਹੈ ਉਹ ਕੀ ਕਰੇ, ਨੇਚਰ ਕਰੇ, ਉਹਨੂੰ ਨੇਚਰ ਕਰਨੀ ਚਾਹੀਦੀ ਹੈ। ਅਗਰ ਵਿਸ਼ਵਾਸ ਹੈ ਤੇ ਵਿਸ਼ਵਾਸ ਦੀ ਜਿਹੜੀ ਨੀਂਹ ਹੈ ਉਹ ਮਜ਼ਬੂਤ ਹੋਣੀ ਚਾਹੀਦੀ ਹੈ। ਜਿੱਦਾਂ ਕੋਠੇ ਨੂੰ ਪੌੜੀਆਂ ਚੜ੍ਹਦੀਆਂ, ਜਿਹੜਾ ਸਭ ਤੋਂ ਪਹਿਲਾਂ ਪੌੜਾ ਬਣਾਇਆ ਜਾਂਦਾ ਉਹਨੂੰ ਮਜ਼ਬੂਤ ਰੱਖਿਆ ਜਾਂਦਾ ਹੈ। ਹਾਲੇਲੂਯਾ। ਉਹਨੂੰ ਮਜ਼ਬੂਤ ਬਣਾਇਆ ਜਾਂਦਾ, ਉਹਦੇ ਉੱਪਰ ਬਾਕੀ ਪੌੜੀਆਂ ਦੀ ਉਸਾਰੀ ਹੁੰਦੀ ਹੈ, ਕਿਉਂਕਿ ਸਾਰਾ ਵਜ਼ਨ ਜਿਹੜਾ ਪਹਿਲਾ ਪੌੜਾ ਹੈ ਉਹਨੇ ਚੁੱਕਿਆ ਹੈ, ਉਹ ਹੈ ਸਾਡਾ ਵਿਸ਼ਵਾਸ। ਹਾਲੇਲੂਯਾ। ਉਹ ਕੀ ਹੈ, ਸਾਡਾ ਵਿਸ਼ਵਾਸ ਹੈ। ਅਗਰ ਵਿਸ਼ਵਾਸ ਨਹੀਂ ਹੈ ਤੇ ਕਦੀ ਵੀ ਅਸੀਂ ਕਾਮਯਾਬ ਨਹੀਂ ਹੋ ਸਕਦੇ। ਇੱਕ ਬਿਲਡਿੰਗ ਬਣਾਉਣੀ ਹੈ 20 ਮੰਜ਼ਲੀ, 50 ਮੰਜ਼ਲੀ ਔਰ 100 ਮੰਜ਼ਲੀ ਤੋਂ ਵੀ ਉੱਪਰ ਹੈ, ਜਾਂ 2 ਮੰਜ਼ਲੀ ਬਿਲਡਿੰਗ ਬਣਾਉਣੀ ਹੈ ਤੇ ਸਭ ਤੋਂ ਪਹਿਲਾਂ ਸਾਨੂੰ ਜਿਹੜਾ ਥੱਲੇ ਮਕਾਨ ਹੈ ਉਹਦੀਆਂ ਨੀਂਹਾਂ ਮਜ਼ਬੂਤ ਕਰਨੀਆਂ ਪੈਂਦੀਆਂ ਹੈ। ਹਾਲੇਲੂਯਾ, ਹਾਲੇਲੂਯਾ। ਉਹਨਾਂ ਵਿੱਚ ਪਿੱਲਰ ਦੇਣੇ ਪੈਂਦੇ ਦੀਵਾਰਾਂ 'ਚ, ਔਰ ਫਿਰ ਹੈ ਜਿੰਨੀਆਂ ਮਰਜ਼ੀ ਬਿਲਡਿੰਗਾਂ ਤੁਸੀਂ ਬਣਾ ਲਓ ਤੇ ਕੋਈ ਵੀ ਸਮੱਸਿਆ ਨਹੀਂ ਰਹੇਗੀ, ਕਿਉਂਕਿ ਨੀਂਹ ਕੀ ਹੈ, ਮਜ਼ਬੂਤ ਹੈ। ਨੀਂਹ ਕੀ ਹੈ, ਮਜ਼ਬੂਤ ਹੈ। ਇਸ ਕਰਕੇ ਜਿਹੜਾ ਸਾਡਾ ਵਿਸ਼ਵਾਸ ਹੈ ਜਿੰਨਾ ਚਿਰ ਮਜ਼ਬੂਤ ਹੈ ਉਹਨਾਂ ਉਹਦੇ ਉੱਪਰ ਬਿਲਡਿੰਗਾਂ ਬਣਦੀਆਂ ਜਾਣਗੀਆਂ। ਉੱਥੇ ਹੀ ਤੋਬਾ ਦੀ ਬਿਲਡਿੰਗ ਬਣ ਜਾਏਗੀ, ਉੱਥੇ ਹੀ ਬਪਤਿਸਮੇ ਦੀ, ਉੱਥੇ ਹੀ ਸੰਗਤੀ ਦੀ, ਉੱਥੇ ਹੀ ਵਚਨ ਪੜ੍ਹਨ ਦੀ, ਸੁਣਨ ਦੀ, ਉੱਥੇ ਹੀ ਪਵਿੱਤਰ ਆਤਮਾ ਪਾਇਆ ਹੋਇਆ, ਉੱਥੇ ਹੀ ਅਜੀਬ ਔਰ ਚਮਤਕਾਰ ਕੰਮ ਕੀਤੇ ਜਾਣਗੇ। ਔਰ ਜੇਕਰ ਨੀ ਹਿੱਟਗੀ ਵਿਸ਼ਵਾਸ ਦੀ ਤਾਂ ਸਭ ਕੁਛ ਥੱਲੇ ਗਿਰ ਜਾਏਗਾ। ਹਾਲੇਲੂਯਾ, ਹਾਲੇਲੂਯਾ। ਅਗਰ ਵਿਸ਼ਵਾਸ ਨਹੀਂ ਹੈ ਤਾਂ ਕੁਛ ਵੀ ਨਹੀਂ ਹੈ। ਅਗਰ ਪ੍ਰਭੂ ਦੇ ਉੱਪਰ ਵਿਸ਼ਵਾਸ ਕਰਦੇ ਹੋ ਤਾਂ ਫਿਰ ਸਭ ਕੁਝ ਪਰਮੇਸ਼ਰ ਸਾਡੀ ਜ਼ਿੰਦਗੀ 'ਚ ਦੇ ਦੇਗਾ। ਇੱਕ ਵਿਸ਼ਵਾਸੀ ਦੀ ਜ਼ਿੰਦਗੀ 'ਚ ਪਹਿਲਾ ਕਦਮ ਕੀ ਹੈ, ਬੋਲੋ ਦੁਖੀ ਮਨ ਮੇਰੇ। ਹਾਲੇਲੂਯਾ। ਪਹਿਲਾ ਕੀ ਹੈ, ਵਿਸ਼ਵਾਸ ਹੈ। ਔਰ ਪ੍ਰਭੂ ਯਿਸੂ ਦੇ ਵਿਸ਼ਵਾਸ ਕਰਕੇ ਅਸੀਂ ਅੱਗੇ ਵਧਣਾ ਹੈ। ਦੂਸਰੀ ਗੱਲ ਹੈ ਨੇਕੀ ਕਰਨੀ। ਦੂਸਰੀ ਗੱਲ ਕੀ ਹੈ, ਬੋਲੋ। ਅਗਰ ਨੇਕੀ ਸਾਡੀ ਜ਼ਿੰਦਗੀ 'ਚ ਨਹੀਂ ਹੈ ਤਾਂ ਬਾਈਬਲ 'ਚ ਲਿਖਿਆ ਜੇਕਰ ਤੂੰ ਨੇਕੀ ਕਰਨੀ ਜਾਣਦਾ ਹੈ ਤੇ ਨੇਕੀ ਨਹੀਂ ਕਰਦਾ ਤੇ ਫਿਰ ਤੂੰ ਕੀ ਕਰਦਾ ਹੈ, ਪਾਪ ਕਰਦਾ ਹੈ। ਹਾਲੇਲੂਯਾ। ਜੇ ਤੂੰ ਨੇਕੀ ਕਰਨੀ ਜਾਣਦਾ ਹੈ ਤੇ ਜੇਕਰ ਤੂੰ ਨੇਕੀ ਨਹੀਂ ਕਰਦਾ ਜਾਂ ਕਿਸੇ ਦਾ ਭਲਾ ਨਹੀਂ ਕਰਦਾ ਤੇ ਤੂੰ ਕੀ ਕਰਦਾ ਹੈ, ਪਾਪ ਕਰਦਾ ਹੈ। ਪ੍ਰਭੂ ਦਾ ਵਚਨ ਦੱਸ ਰਿਹਾ ਜੇਕਰ ਤੁਹਾਡੇ ਕੋਲੇ ਕੋਈ ਭੁੱਖਾ ਬੰਦਾ ਆਉਂਦਾ ਔਰ ਉਹ ਤੜਫਦਾ ਰੋਟੀ ਦਿਓ ਤੇ ਤੁਸੀਂ ਜਿਹੜੇ ਵਿਸ਼ਵਾਸੀ ਹੋ ਤੇ ਇਹ ਕਹਿੰਦੇ ਹੋ ਜਾਓ ਰਜੋ ਕੁਜੋ ਖਾਓ ਪੀਓ ਮੌਜ ਕਰੋ, ਪਰ ਉਹਨੂੰ ਦਿੰਦੇ ਕੁਛ ਨਹੀਂ ਹੈ, ਸ਼ਬਦਾਂ ਦੇ ਨਾਲ ਕੋਈ ਰਾਜਦਾ ਨਹੀਂ ਹੈ, ਪਰ ਜੇਕਰ ਸਾਡੇ ਕੋਲੇ ਪਰਮੇਸ਼ਰ ਨੇ ਬਰਕਤ ਦਿੱਤੀ ਹੈ ਤੇ ਜੇਕਰ ਨੇਕੀ ਕਰਦੇ ਹਾਂ, ਨੇਕੀ ਕਰਕੇ ਕਿਸੇ ਤੇ ਆਸਾਨ ਕਰਨ ਦੀ ਜ਼ਰੂਰਤ ਨਹੀਂ ਹੈ। ਹਾਲੇਲੂਯਾ। ਕੀ ਕਹਿੰਦੇ, ਨੇਕੀ ਕਰੋ ਕਿਤੇ ਸਿੱਟ ਦਿਓ, ਬੋਲੋ। ਕੋਈ ਕਹਿੰਦੇ ਦਰਿਆ 'ਚ ਸਿੱਟ ਦਿਓ, ਪਰ ਆਮ ਕਹਾਵਤ ਕੀ ਸੀ, ਨੇਕੀ ਕਰੋ ਖੂਹੇ ਮੈਂ ਡਾਲ ਦੇ। ਅੱਜ ਖੂਹ ਬੰਦ ਹੋ ਗਏ, ਇਸ ਕਰਕੇ ਨੇਕੀਆਂ ਵੀ ਬੰਦ ਹੋ ਗਈਆਂ। ਸਭ ਨਾਲ ਆਪਣੀ ਆਪਣੀ ਪਈ, ਸਭ ਆਪ ਸਵਾਰਥੀ ਬਣ ਗਏ ਨੇ। ਜਿਨ੍ਹਾਂ ਦੇ ਕੋਲੇ ਅਰਬਾਂ
ਵਧੀਆਂ ਵਧੀਆਂ ਜ਼ਿੰਦਗੀਆਂ ਦੇ ਵਿੱਚ ਔਰ ਪ੍ਰਭੂ ਦਾ ਵਚਨ ਦੱਸਦਾ ਹੈ ਜਿਹੜਾ ਲਾਲਚ ਹੈ ਪੈਸੇ ਦਾ ਲਾਲਚ ਜਿਹੜਾ ਉਹ ਸਾਰੀਆਂ ਬੁਰਾਈਆਂ ਦੀ ਜੜ ਹੈ ਹਾਲੇਲੂਇਆ ਕਿੰਨੀਆਂ ਸਾਰੀਆਂ ਬੁਰਾਈਆਂ ਮਤਲਬ ਬਹੁਵਚਨ ਹੈ ਇੱਕ ਤੋਂ ਵੱਧ ਕੇ ਇਹ ਬਹੁਤ ਸਾਰੀਆਂ ਬੁਰਾਈਆਂ ਦੀ ਕੀ ਹੈ ਜੜ ਹੈ ਇਸ ਕਰਕੇ ਜਿਹੜੇ ਪ੍ਰਭੂ ਦੇ ਲੋਕ ਨੇ ਤਾਂ ਪ੍ਰਭੂ ਦਾ ਵਚਨ ਲੋਕਾਂ ਵਿੱਚ ਸਾਨੂੰ ਮਿਲਦਾ ਨੇਕ ਸਾਮਰੀ ਆਦਮੀ ਦੇ ਬਾਰੇ ਵਿੱਚ ਹਾਲੇਲੂਇਆ ਇੱਕ ਲੋਕਾਂ ਨੂੰ ਸਿਖਾਉਣ ਵਾਲਾ ਸਾਰਾ ਦੇ ਸਿਖਾਉਣ ਵਾਲਾ ਪ੍ਰਭੂ ਯੇਸ਼ੂ ਦੇ ਕੋਲੇ ਆਇਆ ਔਰ ਪ੍ਰਭੂ ਯੇਸ਼ੂ ਨੂੰ ਸਵਾਲ ਕੀਤਾ ਮੈਂ ਪ੍ਰਭੂ ਵਿੱਚ ਕਿੱਦਾਂ ਮੈਨੂੰ ਹੋਰ ਅੱਗੇ ਵਧਣ ਦੀ ਜ਼ਰੂਰਤ ਹੈ ਉਹ ਪਰਖਣਾ ਚਾਹੁੰਦਾ ਸੀ ਪ੍ਰਭੂ ਨੇ ਕਿਹਾ ਤੂੰ ਪੁਰਾਣੇ ਦੇ ਵਿੱਚ ਕੀ ਪੜ੍ਹਿਆ ਹੈ ਕਿ ਤੂੰ ਪ੍ਰਭੂ ਆਪਣੇ ਪਰਮੇਸ਼ਵਰ ਨੂੰ ਪੂਰੇ ਦਿਲ ਨਾਲ ਪੂਰੀ ਜਾਨ ਨਾਲ ਪੂਰੀ ਸ਼ਕਤੀ ਦੇ ਨਾਲ ਤੇ ਪੂਰੀ ਬੁੱਧ ਦੇ ਨਾਲ ਕੀ ਕਰ ਪਿਆਰ ਕਰ ਉਹ ਕਹਿੰਦਾ ਇਹ ਮੈਂ ਬਚਪਨ ਤੋਂ ਕਰਦਾ ਰਿਹਾ ਫਿਰ ਮੈਨੂੰ ਹੋਰ ਕੀ ਕਰਨ ਦੀ ਜ਼ਰੂਰਤ ਹੈ ਔਰ ਉਸਨੇ ਕੀ ਆਖਿਆ ਮੈਂ ਚੰਗਾ ਇਨਸਾਨ ਬਣਾ ਕੀ ਕਰਨਾ ਚਾਹੀਦਾ ਹੈ ਫਿਰ ਮੈਂ ਕਿਹਨੂੰ ਮੰਨ ਸਕਾਂ ਪ੍ਰਭੂ ਯਿਸੂ ਨੇ ਤਦ ਇੱਕ ਕਹਾਣੀ ਦੱਸੀ ਕਿ ਇੱਕ ਮਨੁੱਖ ਯਰੂਸ਼ਲਮ ਤੋਂ ਯਰੀਹੋ ਨੂੰ ਜਾਂਦਾ ਸੀਗਾ ਅਚਾਨਕ ਲਿਖਿਆ ਰਸਤੇ ਵਿੱਚ ਡਾਕੂ ਪਏ ਔਰ ਉਹਨੂੰ ਉਹਦੇ ਕੋਲੋਂ ਸਾਰਾ ਕੁਝ ਲੁੱਟ ਖੋ ਕੇ ਲੈ ਗਏ ਔਰ ਫਿਰ ਲਿਖਿਆ ਅਗਮੋਇਆ ਕਰਕੇ ਉਹਨੂੰ ਛੱਡ ਕੇ ਚਲੇ ਗਏ ਸਬਬ ਨਾਲ ਉੱਥੇ ਲਿਖਿਆ ਹੈ ਇੱਕ ਜਾਜਕ ਲੰਘਿਆ ਕੋਲੇ ਉਹਨੇ ਉਸ ਨੂੰ ਪਿਆਰ ਦੇਖ ਕੇ ਪਰੇ ਹੀ ਲੰਘ ਗਿਆ ਦੂਸਰਾ ਇੱਕ ਲੇਵੀ ਆਇਆ ਉਹਨੇ ਵੀ ਦੇਖਿਆ ਉਹ ਵੀ ਪਰੇ ਹੀ ਲੰਘ ਗਿਆ ਤਦ ਲਿਖਿਆ ਇੱਕ ਸਾਮਰੀ ਆਇਆ ਹਾਲੇਲੂਇਆ ਹਾਲੇਲੂਇਆ ਇੱਕ ਸਾਮਰੀ ਆਇਆ ਉਸਨੇ ਉਹਨੂੰ ਜਾ ਕੇ ਦੇਖਿਆ ਜ਼ਖਮਾਂ ਦੇ ਨਾਲ ਭਰਿਆ ਹੋਇਆ ਔਰ ਸਰੀਰ ਦੇ ਵਿੱਚੋਂ ਲਹੂ ਬਹਿ ਗਿਆ ਔਰ ਉਸਨੇ ਲਿਖਿਆ ਮੱਲਮ ਪੱਟੀ ਕੀਤੀ ਦੂਸਰੀ ਗੱਲ ਉਹਨੂੰ ਆਪਣੇ ਸਵਾਰੀ ਤੇ ਬਿਠਾ ਕੇ ਤੇ ਸਰਾਂ ਵਿੱਚ ਚਲਿਆ ਗਿਆ ਹਕੀਮ ਦੇ ਕੋਲੇ ਤੇ ਉਹਨੇ ਕਿਹਾ ਜਿੰਨਾ ਮੇਰੇ ਕੋਲੇ ਹੈ ਇਹਨੂੰ ਲੈ ਲਾ ਹਾਲੇਲੂਇਆ ਤੇ ਇਹਦੀ ਮੱਲਮ ਪੱਟੀ ਕਰ ਜਿਹੜਾ ਕੋਈ ਹੋਰ ਬਣ ਜੂਗਾ ਤੇ ਉਹ ਵੀ ਮੈਂ ਤੈਨੂੰ ਭਰ ਦੇਵਾਂਗਾ ਪਰ ਇਹਦੀ ਜਾਨ ਬਚਣੀ ਚਾਹੀਦੀ ਹੈ ਹਾਲੇਲੂਇਆ ਹਾਲੇਲੂਇਆ ਅੱਜ ਕੀ ਹੈ ਜੇਕਰ ਐਕਸੀਡੈਂਟ ਕਿੰਨਾ ਹੋਇਆ ਹੋਵੇ ਸੜਕ ਤੇ ਪਿਆ ਤੇ ਕਿਹੜੇ ਦੀ ਮਦਦ ਹੁੰਦੀ ਕਿ ਉਹਨੂੰ ਜਾ ਕੇ ਚੱਕ ਕੇ ਸਾਈਡ ਤੇ ਕਰੀਏ ਜਾਂ ਪੁਲਿਸ ਨੂੰ ਫੋਨ ਕਰੀਏ ਪਰ ਲੋਕ ਡਰਦੇ ਨਹੀਂ ਸਾਡੇ ਇੰਡੀਆ ਦਾ ਕਾਨੂੰਨ ਇਹੋ ਜਿਹਾ ਚਾਹੇ ਲੋਕਾਂ ਦੇ ਭਲੇ ਦਾ ਹੈ ਪਰ ਉਲਟ ਬਣਾ ਦਿੰਦੇ ਨੇ ਲੋਕ ਡਰਦੇ ਨੇ ਅਗਰ ਇਹਨੂੰ ਚੱਕ ਕੇ ਮੈਂ ਹਸਪੀਟਲ ਲੈ ਕੇ ਜਾਵਾਂਗਾ ਤੇ ਪੁਲਿਸ ਨੇ ਉਹਦਾ ਕਹਿਣਾ ਤੁਸੀਂ ਮਾਰ ਕੇ ਲਿਆਏ ਹਾਲੇਲੂਇਆ ਪਰ ਨੇਕੀ ਜਿਹੜੀ ਹੈ ਉਹ ਸਾਨੂੰ ਕਰਦੇ ਹੀ ਰਹਿਣਾ ਚਾਹੀਦਾ ਪਿਛਲੇ ਦਿਨਾਂ ਦੀ ਗੱਲ ਹੈ ਮੈਂ ਆਪਣੀ ਵਡਿਆਈ ਕਰਨ ਲੱਗਿਆ ਮੈਂ ਦੱਸਣਾ ਚਾਹੁੰਦਾ ਹਾਂ ਸਾਡੇ ਇੱਕ ਪ੍ਰਭੂ ਦੇ ਸੇਵਕਾਂ ਦਾ ਇੱਕ ਗਰੁੱਪ ਹੈ ਜਿਹਨੂੰ ਸਹਾਰਾ ਕ੍ਰਿਸਚਨ ਫੈਲੋਸ਼ਿਪ ਟ੍ਰਸਟ ਕਿਹਾ ਜਾਂਦਾ ਹੈ ਔਰ ਉਹਦੇ ਵਿੱਚ ਜੇਕਰ ਕੋਈ ਬਿਮਾਰ ਹਸਪੀਟਲ 'ਚ ਪਿਆ ਸਾਰੇ ਤਾਂ ਨਹੀਂ ਕੁਛ ਅਸੀਂ ਉਹਨਾਂ ਦੀ ਹੈਲਪ ਕਰਦੇ ਹਾਂ ਪਿਛਲੇ ਦਿਨਾਂ ਦੇ ਵਿੱਚ ਇੱਕ ਬੱਚਾ ਛੋਟਾ ਔਰ ਉਹ ਕਾਫੀ ਦਿਨਾਂ ਤੋਂ ਬਿਮਾਰ ਸੀ ਔਰ ਫਿਰ ਮੈਂ ਕੋਈ ਦੁਆ ਕਰਾਈ ਮੈਂ ਉਹਨਾਂ ਨੂੰ ਕਿਹਾ ਕਿ ਕੰਡੀਸ਼ਨ ਜਾ ਰਹੀ ਹੈ ਮੈਨੂੰ ਹੋਸਪਿਟਲ 'ਤੇ ਦਿਖਾ ਦਿਓ ਔਰ ਸੁਬਾਹ ਤੋਂ ਗਏ ਹੋਸਪਿਟਲ 'ਤੇ ਡਾਕਟਰਾਂ ਨੇ ਕਿਹਾ ਇਹਨੂੰ ਵੱਡੇ ਹੋਸਪਿਟਲ 'ਚ ਲੈ ਜਾਓ ਕਿਉਂਕਿ ਇਹਦੀ ਕੰਡੀਸ਼ਨ ਸਹੀ ਨਹੀਂ ਹੈ ਉੱਥੇ ਉਹ ਕਹਿ ਰਹੇ ਕਿ ਦੁੱਧਾਂ ਵਿੱਚ ਪੈ ਗਏ ਨੂੰ ਕਿੱਦਾਂ ਲੈ ਦਈਏ ਤਦ ਉਹਨੇ ਕਿਹਾ ਪ੍ਰਾਰਥਨਾ ਕਰੋ ਮੈਨੂੰ ਤਾਂ ਹੋਸਪਿਟਲ ਨਹੀਂ ਲੈ ਕੇ ਗਏ ਉਹਨੇ ਕਿਹਾ ਕਿ ਲੈ ਕੇ ਗਏ ਸੀ ਪਰ ਡਾਕਟਰ ਕਹਿੰਦੇ ਵੱਡੇ ਹੋਸਪਿਟਲ 'ਚ ਲੈ ਲਿਓ ਸੀ ਐਮ ਸੀ ਜਾਂ ਧਿਆਨ ਦੇ ਵਿੱਚ ਔਰ ਦੂਸਰਾ ਮੇਰੇ ਰਿਸ਼ਤੇਦਾਰ ਨੇ ਕਿਹਾ ਕਿ ਇਹਨਾਂ ਕੋਲ ਕੋਈ ਵੀ ਪੈਸਾ ਨਹੀਂ ਹੈ 500 ਰੁਪਇਆ ਸਾਡੇ ਤੋਂ ਮੰਗ ਕੇ ਲੈ ਕੇ ਗਏ ਨੇ ਪਰ ਉਹਨਾਂ ਨੂੰ ਬੁਲਾਇਆ ਜਿੰਨੇ ਹੋਸਪਿਟਲ ਦੇ ਵਿੱਚ ਐਡਮਿਟ ਕਰਨ ਦੇ ਪੈਸੇ ਲੈ ਮੇਰੇ ਸੀ ਮੈਂ ਮੈਂਸ਼ਨ ਨਹੀਂ ਕਰਾਂਗਾ ਉਹਨੂੰ ਉਹਦੇ ਤੇ ਉਹਦਾ ਇਲਾਜ ਹੋਇਆ ਅੱਜ ਮੈਂ ਚਾਹੋ
अपनी मां की गोद में खेलता है। हालेलुया, जिंदा है। जेकर किसी की लड़की की शादी नहीं होती, पैसे को पैसा नहीं लेकर कुछ ना कुछ उन्होंने हेल्प करी दी है। मैं क्यों कहना चाहता, क्योंकि वचन दसदा है जेकर तू नेकी करना जानता तो नेकी नहीं करता तो तू की करना करता है। एक मसीह की जिंदगी के बच्चे एक गुण होने चाहिए। पहली गल साढ़े को नेचा होनी चाहिए, दूसरी गल नेकी होनी चाहिए, तीसरा साढ़े को की होना चाहिए, ज्ञान होना चाहिए। हालेलुया, परमेश्वर का ज्ञान साढ़े को होना चाहिए, तो दूसरा है दुनिया का भी ज्ञान होना चाहिए है। हालेलुया, जिन्होंने जनरल नॉलेज कहते हैं, अगर परमेश्वर का ज्ञान परमेश्वर के वचन का ज्ञान साढ़े को है नहीं, अभी बस तू ज्ञान की नहीं देखते। हालेलुया, अगर परमेश्वर के वचन का ज्ञान साढ़े को नहीं है, तब कोई भी आएगा आके तुहानू दो गल्लां इधर उधर दियां दस के तुहानू बहकावे विच पा के तुहाडे विश्वास तो तुहानू गिर के चलिया जाएगा। हालेलुया, क्योंकि ओशिया विच बयान किया गया परमेश्वर का वचन कहता मेरी प्रजा बगैर ज्ञान तो की होती है, बोलो की होती है, नाश होती है। अज यूट्यूब के उपर नेट के उपर बड़े सेवक लोग ने तरह तरह के सेवक तरह तरह दुशवाणियां सुनने मिलती है। हालेलुया, लोगों में कलीसिया में भी पहला अंधविश्वास निकलिया सी, और फिर अंधविश्वास पै गया। हालेलुया, जेकर मैं कह लगभग 40 पास्टर साहबान होने ते जेकर कलीसिया के चार चार मेंबर पांच पांच मेंबर भी आते तो इतने बैठने को जगह नहीं सी होनी। लोगों तसली दियां गल्लां और ठीक है जिन्हों प्रभु के सेवक लोग आके कह प्रभु तैनू हुण अमरीका लैके जा रहा ते जल्दी जल्दी पासपोर्ट बना ला, हुण प्रभु तेरे लिए आ करन जा रहा तेरे लिए उह करन जा रहा। उह लोगों ने सुनण दी भी चाहत हो गई है, पर कोई नहीं कहता तू रब के पिछे ईमानदारी नाल चल। हालेलुया, कोई नहीं कह रहा कि तू रब के पिछों हट चुका है और परमेश्वर तो तू दूर हो चुका है, परमेश्वर तो तू दूर हो चुकी है। जेड़ा तेरा ना रिश्ता सी रब दे नाल ओदे विच दरार पै गई है, कोई एहो जी भविष्यवाणी नहीं करता। हालेलुया, जे पर कोई प्रभु का सेवक करेगा तो वह पसंद नहीं होगा, क्योंकि ठीकरियां चुपड़ियां गलां मिलदियां नहीं है। हालेलुया, परमेश्वर ने लोगो रब का शुक्र करो, उन्हें सानू चुनिया, कद नहीं चुनिया, उन्हें बरकत देने लई सिर्फ नहीं चुनिया, उन्हें ना सिर्फ चंगाई देने लई चुनिया, उन्हें तो स्वर्ग के मालिक बनने के लिए सानू चुनिया है। हालेलुया, हालेलुया, स्वर्ग के अधिकारी बनने के लिए चुनिया। ते प्रभु यीशु मसीह मत्ती की इंजील 25 अध्याय पढ़ोगे तो प्रभु यीशु मसीह ने की आख्या, जेड़े उहदे सज्जे पासे होणगे ते उहनां नूं की कहेगा, आओ मेरे पिता दे मुबारक लोगो जेड़ा राज तुहाडे लई तैयार कीता गया है उहदे वारस बण जाओ। हालेलुया, हालेलुया, उहदे की बण जाओ, वारस बण जाओ, अधिकारी बण जाओ। मामूली जे कोके तो बीतियां तरसदियां सोने दी शर्तां मिल गईआं। हालेलुया, स्वर्ग विच की मिल गईआं, सोने दीआं शर्तां मिल गईआं, हीरियां दे दरवाजे आर पार दे सकदे हो। हालेलुया, और परमेश्वर दा धन्नवाद करिए, 12 प्रकार दे फल मिल गए और दुध ते शहद दीआं नदियां मिल गईआं। हालेलुया, ਇੱਥੇ ਦੱਸਦੇ ਹੋ ਉੱਥੇ ਸਭ ਕੁਝ ਤੁਹਾਡੇ ਲਈ ਤਿਆਰ ਹੈ। ਹਾਲੇਲੂਯਾ, ਹਾਲੇਲੂਯਾ, ਅੱਗੇ ਸਾਡੇ ਅੰਦਰ ਪਰਮੇਸ਼ਰ ਦਾ ਗਿਆਨ ਹੋਣਾ ਚਾਹੀਦਾ। ਜੇਕਰ ਪਰਮੇਸ਼ਰ ਦਾ ਗਿਆਨ ਸਾਡੇ ਅੰਦਰ ਨਹੀਂ ਹੈ ਤਾਂ ਫਿਰ ਅਸੀਂ ਕਦੇ ਵੀ ਠੋਕਰ ਖਾ ਸਕਦੇ ਹਾਂ, ਕਦੇ ਵੀ ਕੋਈ ਵੀ ਸਾਨੂੰ ਬਰਕਤ ਲਾ ਸਕਦਾ ਹੈ, ਸਾਨੂੰ ਪ੍ਰਭੂ ਦੇ ਪਿਆਰ ਤੋਂ ਅਲੱਗ ਕਰ ਸਕਦਾ ਹੈ। ਉਹ ਤੁਸੀਂ ਜਾਣਦੇ ਹੋ ਬਹੁਤ ਸਾਰੀ
ਸਾਰੀਆਂ ਸੰਸਥਾ ਲਈ ਉੱਠੀਆਂ ਹੈ। ਕੋਈ ਬਪਤਿਸਮੇ ਦੇ ਉੱਪਰ ਬੋਲ ਰਿਹਾ, ਕੋਈ ਪਵਿੱਤਰ ਆਤਮਾ ਦੇ ਉੱਪਰ ਬੋਲ ਰਿਹਾ, ਪਵਿੱਤਰ ਆਤਮਾ ਇੱਦਾਂ ਨਹੀਂ ਹੁੰਦਾ, ਔਰ ਕੋਈ ਕਹਿ ਰਿਹਾ ਬਪਤਿਸਮਾ ਇੱਦਾਂ ਨਹੀਂ ਦਿੱਤਾ ਜਾ ਰਿਹਾ, ਕੋਈ ਕੁਛ ਬੋਲ ਰਿਹਾ। ਜਦੋਂ ਅਸੀਂ ਉਹਨਾਂ ਦੀਆਂ ਗੱਲਾਂ ਸੁਣਦੇ, ਕਿਉਂਕਿ ਸਾਨੂੰ ਤਾਂ ਸਿਰਫ ਜ਼ਰੂਰਤ ਹੈ ਚੰਗਿਆਈ ਦੀ, ਸਿਰਫ ਜ਼ਰੂਰਤ ਹੈ ਬਰਕਤ ਦੀ, ਅਸੀਂ ਵਚਨ ਦੇ ਵਿੱਚੋਂ ਕੀ ਲੈਣਾ ਦੇਣਾ ਹੈ। ਯਾਦ ਰੱਖੀਏ, ਚੰਗਿਆਈਆਂ ਤੁਹਾਡੀ ਜ਼ੁਬਾਨ ਦੇ ਵਿੱਚ ਹੈ, ਹਾਲੇਲੂਯਾ, ਚੰਗਿਆਈਆਂ ਤੁਹਾਡੇ ਗੁੱਟਿਆਂ ਦੇ ਵਿੱਚ ਹੈ, ਗੋਡਿਆਂ ਤੇ ਬੈਠ ਕੇ ਪਰਮੇਸ਼ਰ ਦੇ ਕਦਮਾਂ ਵਿੱਚ ਬੈਠ ਕੇ ਰੋ ਰੋ ਕੇ ਆਪਣੇ ਸਿਰਜਣਹਾਰ ਨੂੰ ਪ੍ਰਾਰਥਨਾ ਕਰੀਏ, ਮੇਰਾ ਪਰਮੇਸ਼ਰ ਜੋ ਜ਼ਿੰਦਾ ਹੈ ਆਪ ਆਪਣਾ ਤਖਤ ਛੱਡ ਕੇ ਤੁਹਾਡੇ ਵਿਚਕਾਰ ਆ ਜਾਏਗਾ। ਹਾਲੇਲੂਯਾ, ਹਾਲੇਲੂਯਾ, ਹਾਲੇਲੂਯਾ। ਉਹ ਆਪਣਾ ਤਖਤ ਛੱਡ ਕੇ ਸਾਡੇ ਵਿਚਕਾਰ ਆਉਂਦਾ, ਕਿਉਂਕਿ ਜਿਹੜੇ ਪ੍ਰਭੂ ਅੱਗੇ ਆਸੂ ਵਹਾ ਵਹਾ ਕੇ ਪ੍ਰਾਰਥਨਾ ਕਰਦੇ ਨੇ। ਕੁਝ ਦੀ ਕਿਤਾਬ ਖੋਲ ਜਾਏ, ਉਹਦੀ 23 ਤੋਂ 25 ਕੁਝ ਲਿਖਿਆ, ਜਦੋਂ ਇਸਰਾਇਲੀ ਕੌਮ ਮਿਸਰ ਦੀ ਗੁਲਾਮੀ ਵਿੱਚ ਤੜਫਦੀ ਸੀ, ਰੋ ਰਹੀ ਸੀ, ਔਰ ਫਿਰਾਉਨ ਰਾਜਾ ਉਹਨਾਂ ਨੂੰ ਬੜਾ ਤਸੀਹੇ ਦੇ ਰਿਹਾ ਸੀਗਾ, ਉਸ ਸਮੇਂ ਪਰਮੇਸ਼ਰ ਦੇ ਅੱਗੇ ਉਹਨਾਂ ਨੇ ਤਰਲੇ ਪਾਏ। 3 ਅਧਿਆਏ 7 ਤੋਂ ਲੈ ਕੇ 9 ਤੱਕ ਪੜ੍ਹਦੇ ਕੁਝ ਦੀ ਕਿਤਾਬ, ਤੇ ਉੱਥੇ ਲਿਖਿਆ ਪਰਮੇਸ਼ਰ ਨੇ ਮੂਸਾ ਨੂੰ ਝਾੜੀ ਵਿੱਚ ਦਰਸ਼ਨ ਦਿੱਤਾ ਤੇ ਕੀ ਆਖਿਆ, ਤੂੰ ਇਸਰਾਇਲ ਕੌਮ ਨੂੰ ਮਿਸਰ ਦੀ ਗੁਲਾਮੀ ਵਿੱਚੋਂ ਬਾਹਰ ਕੱਢ ਕੇ ਲੈ ਗਿਆ, ਕਿਉਂਕਿ ਮੈਂ ਆਪ ਉਹਨਾਂ ਦੇ ਰੋਣੇ ਨੂੰ ਸੁਣਿਆ, ਉਹਨਾਂ ਦੇ ਆਂਸੂਆਂ ਨੂੰ ਵੇਖਿਆ ਹੈ, ਤੇ ਮੈਂ ਉਤਰਿਆ ਹਾਂ ਭਾਈ ਉਹਨਾਂ ਦੀ ਖੈਰ ਖਬਰ ਲਵਾਂ। ਹਾਲੇਲੂਯਾ, ਹਾਲੇਲੂਯਾ। ਯਾਨੀ ਪਰਮੇਸ਼ਰ ਆਪਣਾ ਤਖਤ ਛੱਡ ਕੇ ਉਹ ਸਾਡੇ ਵਿਚਕਾਰ ਆ ਜਾਂਦਾ ਜਦੋਂ ਤੁਸੀਂ ਆਪ ਪ੍ਰਾਰਥਨਾ ਕਰੋਗੇ। ਹਾਲੇਲੂਯਾ। ਆਪ ਪ੍ਰਭੂ ਦਾ ਵਚਨ ਪੜੋਗੇ, ਸੁਣੋਗੇ, ਫਿਰ ਹੈ ਤੁਹਾਡੇ ਅੰਦਰ ਵਿਸ਼ਵਾਸ ਪੈਦਾ ਹੋਏਗਾ। ਜਦੋਂ ਵਿਸ਼ਵਾਸ ਆ ਗਿਆ ਤੇ ਫਿਰ ਤੁਸੀਂ ਕਿਸੇ ਵੀ ਚੀਜ਼ ਲਈ ਪ੍ਰਾਰਥਨਾ ਕਰੋਗੇ, ਕਿਉਂਕਿ ਪ੍ਰਭੂ ਯਿਸੂ ਨੇ ਯੋਹੰਨਾ 15:7 ਵਿੱਚ ਲਿਖ ਲਿਆ, ਤੁਸੀਂ ਮੇਰੇ ਜੇਕਰ ਤੁਸੀਂ ਮੇਰੇ ਵਿੱਚ ਰਹੋ, ਮੇਰੀਆਂ ਗੱਲਾਂ ਤੁਹਾਡੇ ਵਿੱਚ ਰਹਿਣ, ਫਿਰ ਕੀ ਲਿਖਿਆ, ਤਾਂ ਜੋ ਚਾਹੋ ਮੰਗੋ ਤੁਹਾਡੇ ਲਈ ਹੋ ਜਾਏਗਾ। ਹਾਲੇਲੂਯਾ। ਜੇ ਤੁਸੀਂ ਮੇਰੇ ਵਿੱਚ ਰਹੋ, ਅਗਰ ਇਫ ਯਦੀ ਤੁਸੀਂ ਮੇਰੇ ਵਿੱਚ ਰਹੋਗੇ, ਉਹਦੇ ਵਿੱਚ ਰਹਿਣ ਦਾ ਮਤਲਬ ਪ੍ਰਾਰਥਨਾ ਵਾਲੀ ਜ਼ਿੰਦਗੀ ਹੋਣੀ ਚਾਹੀਦੀ, ਉਹਦੇ ਵਿੱਚ ਰਹਿਣ ਦਾ ਮਤਲਬ ਰੋਜ਼ਿਆਂ ਵਾਲੀ ਵਰਤਾਂ ਵਾਲੀ ਜ਼ਿੰਦਗੀ ਹੋਣੀ ਚਾਹੀਦੀ, ਉਹਦੇ ਵਿੱਚ ਰਹਿਣ ਦਾ ਮਤਲਬ ਹੈ ਸੰਗਤੀ ਕਰਨ ਵਾਲੇ ਹੋਣੇ ਚਾਹੀਦੇ ਆ। ਔਰ ਜਦੋਂ ਅਸੀਂ ਉਹਦੇ ਵਿੱਚ ਰਹਿੰਦੇ ਹਾਂ, ਫਿਰ ਉਹਦਾ ਵਚਨ ਸਾਡੇ ਅੰਦਰ ਹੋਣਾ ਚਾਹੀਦਾ ਹੈ। ਹਾਲੇਲੂਯਾ। ਜ਼ਬੂਰ 107:20 ਵਿੱਚ ਕੀ ਲਿਖਿਆ, ਪਰਮੇਸ਼ਰ ਆਪਣਾ ਵਚਨ ਘੱਲ ਕੇ ਉਹਨਾਂ ਨੂੰ ਕੀ ਕਰਦਾ ਸੀ, ਉਹ ਲੋਕੀ ਕਰਦਾ ਸੀ ਚੰਗਾ ਕਰਦਾ ਸੀ, ਉਹਨਾਂ ਨੂੰ ਤਬਾਹੀ ਤੋਂ ਪਹੁੰਚਾਉਂਦਾ ਸੀ। ਯੋਹੰਨਾ 1:5-4 ਵਿੱਚ ਲਿਖ ਰਿਹਾ, ਆਦਿ ਵਿੱਚ ਸ਼ਬਦ ਸੀ, ਸ਼ਬਦ ਪਰਮੇਸ਼ਰ ਦੇ ਸੰਗ ਸੀ, ਔਰ ਸ਼ਬਦ ਹੀ ਪਰਮੇਸ਼ਰ ਸੀ, ਔਰ ਬਗੈਰ ਸ਼ਬਦ ਤੋਂ ਕੁਝ ਰਚਿਆ ਨਹੀਂ ਗਿਆ। 14 ਵਿੱਚ ਕੀ ਲਿਖਿਆ, ਸ਼ਬਦ ਕੀ ਹੋਇਆ, ਦੇਹਧਾਰੀ ਹੋ ਕੇ ਸਾਡੇ ਵਿੱਚ ਉਹਨੇ ਵਾਸ ਕੀਤਾ। ਹਾਲੇਲੂਯਾ। ਅਗਰ ਤੁਸੀਂ ਮੇਰੇ ਵਿੱਚ ਰਹੋ, ਮੇਰੀਆਂ ਗੱਲਾਂ ਮਤਲਬ ਉਹ ਪ੍ਰਭੂ ਖੁਦ ਸਾਡੇ ਵਿੱਚ ਰਵੇ, ਤਾਂ ਜੋ ਚਾਹੋ ਉਹ ਤੁਹਾਡੇ ਲਈ ਹੋ ਜਾਵੇਗਾ। ਹਾਲੇਲੂਯਾ, ਹਾਲੇਲੂਯਾ। ਪਰਮੇਸ਼ਰ ਦੇ ਲੋਕੋ, ਅਸੀਂ ਜ਼ਿੰਦਾ ਪਰਮੇਸ਼ਰ ਦੀ ਉਪਾਸਨਾ ਕਰਦੇ, ਕਿਸੇ ਮਰੇ ਦੀ ਉਪਾਸਨਾ ਨਹੀਂ ਕਰਦੇ। ਤੁਹਾਨੂੰ ਘਬਰਾਉਣ ਦੀ ਜਾਂ ਡਰਨ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਉਹ ਸਾਡਾ ਸਿਰਜਣਹਾਰ ਹੈ। ਪਰ ਇਹ ਵਚਨ ਦੇ ਗਿਆਨ ਨੂੰ ਆਪਣੀ ਜ਼ਿੰਦਗੀ ਵਿੱਚ ਜਮ੍ਹਾਂ ਰੱਖੋ। ਅਗਲੀ ਗੱਲ ਕੀ, ਫਿਰ ਸਾਡੇ ਅੰਦਰ ਸੰਯਮ, ਇਹਨੂੰ ਕਹਿੰਦੇ ਪਰਹੇਜ਼ਗਾਰੀ। ਜੇਕਰ ਪਰਮੇਸ਼ਰ ਦਾ ਵਚਨ ਯਹੋਸ਼ੂਆ ਦੀ ਕਿਤਾਬ 1 ਉਹਦੀ 8 ਨੂੰ ਪੜ੍ਹਦੇ ਹਾਂ, ਤੇ ਉਹਦੇ ਲਈ ਕਿਹਾ, ਇਹ ਵਿਵਸਥਾ ਦੀ ਪੋਥੀ ਤੇਰੇ ਤੋਂ ਕਦੀ ਵੱਖਰੀ ਹੋਣੀ ਨਹੀਂ ਚਾਹੀਦੀ। ਹਾਲੇਲੂਯਾ। ਇਹ ਵਿਵਸਥਾ ਦੀ ਪੋਥੀ ਯਾਨੀ ਪਰਮੇਸ਼ਰ ਦਾ ਵਚਨ ਤੇਰੇ ਤੋਂ ਕੀ ਵੱਖਰਾ ਨਹੀਂ ਹੋਣਾ ਚਾਹੀਦਾ, ਸਗੋਂ ਦਿਨ ਰਾਤ ਤੂੰ ਇਹਦੇ ਉੱਪਰ ਕੀ ਕਰ, ਬੋਲੋ ਕੀ ਕਰ, ਧਿਆਨ ਕਰ। ਔਰ ਅੱਗੇ ਲਿਖਿਆ, ਜੋ ਕੁਝ ਇਹਦੇ ਵਿੱਚ ਲਿਖਿਆ ਹੈ, ਹਾਲੇਲੂਯਾ, ਜੋ ਕੁਝ ਇਹਦੇ ਵਿੱਚ ਲਿਖਿਆ ਹੈ ਉਸ ਸਾਰੇ ਦੇ ਅਨੁਸਾਰ
चलेगा ते फिर लिखा परमेश्वर तुहाडे लई की करेगा। उन्हें क्या जिथे जिथे तू जाएगा परमेश्वर तेन कामयाबी ते कामयाबी दिला जाएगा। हालेलुया हालेलुया। संयम बुरियाई तो सानू परहेजगारी करने की जरूरत है। और लिखा कि भगवान जेकर खाने विच जदों भुलदा है जेकर परहेजगारी ना रखे तां फिर कदे भी वो कामयाब नहीं हो सकता। परमेश्वर का शुक्र करो कि रब ने प्रभु यीशु ने अपने पवित्र लहू दे नाल सानू धो दिता ते सानू चुन लिया है। अगली गल पढ़ी उस बाद अपना जल्दी जल्द टच करेंगे। अगली गल की है तीर्थ की कहते हैं सबर। हालेलुया। सबर नु क्या कहता दाऊद भी कहता मैं सबर दे नाल आस रख के यहोवा दी करदा सा इंतजारी। हालेलुया। सानू सबर है कि नहीं क्योंकि यूहन्ना 14 अध्याय दे विच लिख रिहा प्रभु यीशु ने कहा तुसी परमेश्वर ते विश्वास करदे हो मेरे ते भी करो। मैं तुहाडे लई चलदा हां कि तुहाडे लई जगह तैयार करां ते फिर मैं आवांगा ते तुहानू भी नाल लेके जावांगा। हालेलुया हालेलुया। तुहानू भी नाल लेके जावांगा। इब्रानियां दी किताब 10 अध्याय ओदी 35 आयत तो लेके अपन 37 आयत तक पढ़ते हां ओते लिख्या कि तुसी ए प्रभु दा वचन ही पढ़िया कि जिसने वादा कीता आन वाला आएगा ते देर ना लगाएगा। हालेलुया हालेलुया। आन वाला आएगा ते देर ना लगाएगा। ओते अगे पढ़ोगे असी उन्हां विचों नहीं आ जिहड़े अपने विश्वास तो खुद जांदे आ या विश्वास नूं छड के पिछे हट जांदे आ पर उन्हां विचों आ जिहड़े अपने विश्वास नूं सांभ के रखदे आ। हालेलुया। ओथे इक शब्द आउंदा धीरज रखदे आ सबर रखदे आ इंतजारी करदे आ। रोमियां दी किताब 5 अध्याय 5 आयत तों लै के तुसीं 10 आयत तक बाद विच पढ़ लैणा। धीरज जरा इनू सबर क्या करता इब्रानियां 12 की 2 आयत पहली आयत विच लिखिया जो वहां के एडे वे पत्थर ने सानू घेरिया होया ते आओ उस भार नूं ते उस पाप नूं जो सहज में सानू फसा लैंदा है परे सुट के उस दौड़ विच जो साडे सामने पई है किदां दौड़िए सबर दे नाल। हालेलुया हालेलुया। किदां दौड़िए सबर दे नाल चलिए। किसी ने कहा सबर दा फल की होंदा बोलो मिठा होंदा। ते जेकर देखिया अंब लगे हुए ने जिदा पास्टर जी पिछली लाती दे घर विच अंबा दा पेड़ लगे होया ते आंटी जी पहला मैंने तोड़ के रख लैंदे ते चटनी बना के स्पेशल उन्हें मैंने रखनी भी उन्हें आना सोमवार नूं ते उन्हें खवानी है। हालेलुया। जेकर अंब तोड़ा के कच्चिया नूं ते की होएगा दंद कटे हो गए कि नहीं कईयां दे मुंह च पड़ेगी उन्हें लग गया। हालेलुया हालेलुया। ओके जेकर असी धीरज रखते हाँ ते लिखिया धीरज जेड़ा है वो दृढ़ता पैदा करना है मजबूती पैदा करना है। हालेलुया। और दृढ़ता आस पैदा करती है और आस कभी भी शर्मिंदा नहीं होती। हालेलुया हालेलुया। आस कभी भी शर्मिंदा नहीं होती। इस करके साडे कोले सबर दे नाल इंतजारी करिए क्योंकि जिन्हें वादा किया है वो वफादार है। हालेलुया। जिन्हें वादा किया वो की है वफादार है। जेड़ा वादा करके गया मैं आवांगा तब तसलूकियां दी किताब पहला तसलूकियां तसलूकियां दी किताब दे विच सानू मिलदा 4 अध्याय दी 14 तो लेके 18 तक लिखा प्रभु यीशु मसीह आप जब आवेगा लिखा लखां स्वर्गदूत प्रभु यीशु के नाल आन के और तुरी दी आवाज वजेगी ता सब जेड़े प्रभु विच हो के सुते ने यानी मरे ने वो पहला जी उठणगे।
ਹਾਲੇਲੂਯਾ ਕੋਈ ਉੱਠ ਕੇ ਪੈਦਾ ਕੀ ਉੱਠ ਕੇ ਦੇਖ ਕੇ ਅਸੀਂ ਜਿੰਦਾ ਹਾਂ ਤੇ ਨਿੱਚਾ ਅੱਗ ਦੀ ਚਮਕ ਦੇ ਨਾਲ ਪਹਿਲਾ ਕੋਰਿੰਥੀਆ 15 ਦੇ 51 ਤੋਂ ਪੜੋ ਕੇ ਅੱਗੇ ਤੇ ਲਿਖਿਆ ਜੇ ਅਸੀਂ ਜੀਂਦੇ ਹਾਂ ਤੇ ਫਿਰ ਅੱਗ ਦੀ ਚਮਕ ਦੇ ਨਾਲ ਹੋਰ ਤੇ ਹੋਰ ਹੋ ਜਾਵਾਂਗੇ ਇਹ ਸਾਡਾ ਨਾਸ਼ਵਾਨ ਸਰੀਰ ਜਿਹੜਾ ਅਵਿਨਾਸ਼ੀ ਹੋ ਜਾਏਗਾ ਤੇ ਫਿਰ ਅਚਾਨਕ ਅਸੀਂ ਵੀ ਬੰਦਨਾ ਤੇ ਖਿੱਚੇ ਜਾਵਾਂਗੇ ਹਾਲੇਲੂਯਾ ਇਹ ਕੀ ਹੈ ਸਾਡੀ ਇੱਕ ਆਸ ਹੈ ਔਰ ਉਹ ਅਸੀਂ ਆਸ ਨੂੰ ਪ੍ਰਭੂ ਦਾ ਵਚਨ ਦੱਸਦਾ ਜੇ ਤਕੜਾਈ ਨਾਲ ਫੜੀ ਰੱਖੀਏ ਜਿਹਨੇ ਵਾਅਦਾ ਕੀਤਾ ਉਹ ਕੀ ਹੈ ਵਫਾਦਾਰ ਹੈ ਹਾਲੇਲੂਯਾ ਹਾਲੇਲੂਯਾ ਅਸੀਂ ਸਬਰ ਰੱਖ ਕੇ ਬੈਠੇ ਹਾਂ ਕਿਉਂਕਿ ਯਿਸੂ ਨੇ ਕਿਹਾ ਮੈਂ ਆਵਾਂਗਾ ਤੇ ਫਿਰ ਤੁਹਾਨੂੰ ਨਾਲ ਲੈ ਕੇ ਜਾਵਾਂਗਾ ਅਗਲੀ ਗੱਲ ਜੀ ਭਗਤੀ ਹਾਲੇਲੂਯਾ ਕੀ ਕਰਨੀ ਚਾਹੀਦੀ ਹੈ ਇੱਕ ਮਸੀਹ ਇਨਸਾਨ ਦੀ ਜ਼ਿੰਦਗੀ ਚ ਕਿਹੜੇ ਕਿਹੜੇ ਗੁਣ ਹੋਣੇ ਚਾਹੀਦੇ ਪਹਿਲੀ ਗੱਲ ਕੀ ਪੜ੍ਹਿਆ ਸੀ ਆਪਾਂ ਨੇ ਸਾਡੇ ਕੋਲੇ ਵਿਸ਼ਵਾਸ ਹੋਣਾ ਚਾਹੀਦਾ ਨੇਚਾ ਨੇਚਾ ਤੋਂ ਬਾਅਦ ਨੇਕੀ ਨੇਕੀ ਤੋਂ ਬਾਅਦ ਬੋਲੋ ਗਿਆਨ ਹੋਣਾ ਚਾਹੀਦਾ ਗਿਆਨ ਤੋਂ ਬਾਅਦ ਸੰਜਮ ਸੰਜਮ ਤੋਂ ਬਾਅਦ ਧੀਰਜ ਧੀਰਜ ਤੋਂ ਬਾਅਦ ਭਗਤੀ ਅਗਰ ਅਸੀਂ ਭਗਤੀ ਨਹੀਂ ਕਰਦੇ ਪਰਮੇਸ਼ਰ ਦੀ ਫਿਰ ਜਿੱਦਾਂ ਆਮ ਧਾਰਮਿਕ ਸਥਾਨਾਂ ਤੇ ਜਾਂਦੇ ਸੀ ਜਿੱਦਾਂ ਲੋਕ ਪਹਿਲਾਂ ਅਸੀਂ ਜਾਂਦੇ ਸੀ ਜਿੱਥੇ ਵੀ ਜਾਂਦੇ ਸੀਗੇ ਸ਼ਰਧਾ ਨਾਲ ਜਾਂਦੇ ਸੀਗੇ ਮੱਥਾ ਟੇਕ ਕੇ ਆਉਂਦੇ ਸੀ ਤੇ ਲੋਕ ਵੀ ਆਉਂਦੇ ਸੀਗੇ ਉਹ ਵੀ ਮੱਥਾ ਟੇਕ ਕੇ ਚਲੇ ਜਾਂਦੇ ਸੀ ਅਸੀਂ ਵੀ ਚਲੇ ਜਾਂਦੇ ਸੀ ਨਾ ਸਾਨੂੰ ਕਿਸੇ ਦਾ ਫਿਕਰ ਸੀ ਨਾ ਕਿਸੇ ਨੂੰ ਸਾਡਾ ਫਿਕਰ ਸੀ ਕੋਈ ਮਰਦਾ ਹੈ ਕੋਈ ਦੁਖੀ ਹੈ ਕੋਈ ਲਾਚਾਰ ਹੈ ਕੋਈ ਬਿਮਾਰ ਹੈ ਕੋਈ ਪਰੇਸ਼ਾਨ ਹੈ ਕੋਈ ਤੰਗੀ ਹੈ ਜਾਂ ਕਿਸੇ ਨੂੰ ਨਾ ਅਸੀਂ ਕੋਈ ਲੈਣਾ ਦੇਣਾ ਸੀ ਕਿਸੇ ਨਾਲ ਤੇ ਨਾ ਕੋਈ ਕਿਸੇ ਨੂੰ ਸਾਡੇ ਨਾਲ ਕੋਈ ਲੈਣਾ ਦੇਣਾ ਸੀਗਾ ਹਾਲੇਲੂਯਾ ਪਰ ਇਹ ਉਹ ਭਗਤੀ ਨਹੀਂ ਹੈ ਇਹ ਭਗਤੀ ਜਿਹੜੀ ਹੈ ਕਿ ਉਹਨਾਂ ਦੀ ਝੀਲ ਉਹਦਾ ਚਾਰ ਅਧਿਆਏ 22 ਐਤ ਤੋਂ ਲੈ ਕੇ ਅੱਗੇ ਪੜੋਗੇ ਤਾਂ ਪ੍ਰਭੂ ਯੇਸ਼ੂ ਮਸੀਹ ਨੇ ਕੀ ਆਖਿਆ ਜਦੋਂ ਸਾਮਰੀ ਔਰਤ ਪ੍ਰਭੂ ਯੇਸ਼ੂ ਦੇ ਨਾਲ ਗੱਲਬਾਤ ਕਰਦੀ ਹੈ ਤੂੰ ਯਹੂਦੀ ਹੈ ਤੂੰ ਤਾਂ ਉੱਚ ਜਾਤੀ ਦਾ ਹੈ ਔਰ ਫਿਰ ਉੱਥੇ ਇੱਕ ਗੱਲ ਲਿਖੀ ਹੈ ਪ੍ਰਭੂ ਯੇਸ਼ੂ ਮਸੀਹ ਉਸ ਯਾਕੂਬ ਦੇ ਖੂਦੇ ਪਰ ਬੈਠਾ ਹੋਇਆ ਉਹਨੂੰ ਪ੍ਰਵਚਨ ਦੇ ਰਿਹਾ ਤੁਸੀਂ ਉਹਦੀ ਭਗਤੀ ਕਰਦੇ ਹੋ ਜਿਹਨੂੰ ਜਾਣਦੇ ਨਹੀਂ ਹਾਲੇਲੂਯਾ ਲੋਕ ਉਹਦੀ ਭਗਤੀ ਕਰਦੇ ਜਿਹਦੇ ਬਾਰੇ ਕੋਈ ਜਾਣਦੇ ਨਹੀਂ ਹੈ ਅਸੀਂ ਉਹਦੀ ਭਗਤੀ ਕਰਦੇ ਹਾਂ ਜਿਹਨੂੰ ਅਸੀਂ ਜਾਣਦੇ ਹਾਂ ਹਾਲੇਲੂਯਾ ਕਿੱਥੋਂ ਤੱਕ ਜਾਣਦੇ ਹਾਂ 14 ਪੀੜ੍ਹੀਆਂ ਤੱਕ ਹਾਲੇਲੂਯਾ ਕਿੱਥੋਂ ਤੱਕ ਜਾਣਦੇ ਹਾਂ ਉਹ ਬੋਲੋ ਯੇਸ਼ੂ ਮਸੀਹ ਦੇ ਜਨਮ ਤੋਂ ਲੈ ਕੇ 14 ਪੀੜ੍ਹੀਆਂ ਤੱਕ ਅਸੀਂ ਜਾਣਦੇ ਹਾਂ ਯੇਸ਼ੂ ਮਸੀਹ ਦੇ ਖਾਨਦਾਨ ਦਾ ਉਹਦੇ ਖਾਨਦਾਨ ਜਾਂ ਉਹਦੇ ਖਾਨਦਾਨ ਅਸੀਂ ਪਿੱਛੇ ਤੱਕ ਜਾਵਾਂਗੇ ਅਸੀਂ ਯੇਸ਼ੂ ਮਸੀਹ ਦੇ ਬਾਰੇ ਵਿੱਚ ਜਾਣਦੇ ਹਾਂ ਇਹ ਨਹੀਂ ਹੈ ਕਿ ਲਕੀਰ ਦੇ ਫਕੀਰ ਬਣੇ ਹੋਏ ਹਾਂ ਇਹ ਧਾਰਮਿਕ ਸਥਾਨਾਂ ਵਾਲਿਆਂ ਨੇ ਮੈਨੂੰ ਜਵਾਬ ਦਿੱਤਾ ਸੀ ਕਿਉਂਕਿ ਨਾ ਮੈਂ ਬਗੈਰ ਸਾਰੇ ਤੋਂ 5 ਮਿੰਟ ਬੈਠ ਸਕਦਾ ਸੀ ਨਾ ਬਗੈਰ ਸਾਰੇ ਤੋਂ ਚੱਲ ਸਕਦਾ ਸੀ ਸਕੂਲੋਂ ਵੀ ਮੈਨੂੰ ਬਾਹਰ ਕਰ ਦਿੱਤਾ ਗਿਆ ਇਹ ਕਹਿ ਕੇ ਤੇਰੀ ਬਿਮਾਰੀ ਦੂਜਿਆਂ ਬੱਚਿਆਂ ਨੂੰ ਲੱਗ ਸਕਦੀ ਹੈ ਪਹਿਲੀ ਕਲਾਸ ਪਾਸ ਦੂਜੀ ਕਲਾਸ ਵਿੱਚੋਂ ਮੈਨੂੰ ਬਾਹਰ ਕਰ ਦਿੱਤਾ ਗਿਆ ਰੋਂਦਾ ਹੈ ਮੈਂ ਘਰ ਵਿੱਚ ਆਇਆ ਉਦੋਂ ਬਾਅਦ ਮੈਂ ਪੜ੍ਹ ਲਿਖ ਨਹੀਂ ਸਕਿਆ ਕਿਉਂਕਿ ਬਿਮਾਰੀਆਂ ਨੇ ਸਾਨੂੰ ਘੇਰ ਲਿਆ ਸੀ ਦੁੱਖਾਂ ਨੇ ਸਾਨੂੰ ਘੇਰ ਲਿਆ ਸੀ 2 ਸਾਲ ਦਾ ਸੀ ਮੇਰੇ ਪਿਤਾ ਜੀ ਕਿਸੇ ਨੇ ਜਦ ਉਹਨੇ ਕੀਤਾ ਅਚਾਨਕ ਉਹਦੀ ਮੌਤ ਹੋ ਗਈ 7 ਸਾਲ ਦੀ ਉਮਰ ਵਿੱਚ ਮੈਂ ਆਪਣੀ ਮਾਂ ਦੇ ਨਾਲ ਬੈਠਾ ਦੁੱਖ ਸੇਕ ਰਿਹਾ ਮੇਰੇ ਉੱਪਰ ਜਦ ਉਹਨੇ ਕੀਤਾ ਮੈਂ ਮੰਜੇ ਤੋਂ ਗਿਰ ਗਿਆ ਬੇਹੋਸ਼ ਹੋ ਗਿਆ ਔਰ ਉਦੋਂ ਬਾਅਦ ਡਾਕਟਰ ਦੇ ਲੈ ਕੇ 5-6 ਘੰਟੇ ਬਾਅਦ ਮੈਨੂੰ ਹੋਸ਼ ਵਿੱਚ ਲਿਆਂਦਾ ਗਿਆ ਚਲੋ ਮੈਨੂੰ ਤਕਲੀਫ ਹੋਣੀ ਸ਼ੁਰੂ ਹੋ ਗਈ ਜੋੜਾਂ ਜੋੜਾਂ 'ਚ ਦਰਦਾਂ ਪੈਣੀਆਂ ਸ਼ੁਰੂ ਹੋ ਗਈਆਂ ਜਿਹਨੂੰ ਗੱਠੀ ਦੀ ਬਿਮਾਰੀ ਕਹਿੰਦੇ ਇਹਦਾ ਇਲਾਜ CMC ਦਿਆਨੰਦ ਹਸਪੀਟਲ ਅਲੱਗ ਅਲੱਗ ਟਾਈਮ 'ਚ ਹੁੰਦਾ ਗਿਆ ਮੇਰਾ ਇਲਾਜ ਧਾਰਮਿਕ ਸਥਾਨਾਂ ਦੇ ਵਿੱਚ ਚੇਲਿਆਂ ਸਿਆਣੇ ਬੜੇ ਅਣਗਿਣਤ ਬੱਚੇ ਮੁੜ ਕੇ ਸ਼ਰਾਬ ਦੀਆਂ ਬੋਤਲਾਂ ਪੈਸੇ ਦਿੱਤੇ ਸਾਡਾ ਘਰ ਤਬਾਹ ਹੋ ਗਿਆ ਸੀ ਮੈਂ ਮੌਤ ਦੇ ਬਿਸਤਰ 'ਤੇ ਸੀ ਮੈਨੂੰ ਜਦੋਂ ਤਕਲੀਫ ਹੋਣੀ ਮੇਰੀ ਮਾਂ ਨੇ ਹੱਥਾਂ ਵਿੱਚ ਚੁੱਕ ਕੇ ਕਦੀ ਸਿਆਣਿਆਂ ਕੋਲ ਲੈ ਜਾਣਾ ਕਦੀ ਡਾਕਟਰ ਕੋਲ ਲੈ ਕੇ ਜਾਣਾ ਪਰ ਕੋਈ ਮੈਨੂੰ ਚੰਗਾ ਨਹੀਂ ਸੀ ਕਰ ਸਕਿਆ
और बाद मेनू मेरी मां ने सलाह दी गई कि घर च सेवा करो बच्चे कहने की मौत हो जानी है। जब एक गल सुनी मैं कहते मेरे कोई जहर दे दे मैं जल्दी खाव मैं इस दुनिया तो चला जावा, पर रब का शुक्र है जो कोई भी बचाने वाला नहीं सी उस समय प्रभु की पवित्र बाणी वचन साढ़े महल पास्टर जरनैल सिंह जी जो लुधियाने तो ने उन्होंने द्वारा आया और उन्होंने यसु है कौन वो बारे में दसिया और जब असं नेचा करा की प्रभु साड़ी जिंदगी कर सकता मैं भी प्रभु यसु अपना मुक्तिदाता करके मनिया। मेरे लिए अरदास की गई प्रार्थना की गई शतानी शक्तियों छड़ के निकल गई जेड़े जोड़ा जोड़े दर्दा पैंगिया अज कुछ कल कुछ मैं रब का शुक्र करता जेड़ा पांच मिनट बैठ नहीं सकता उदू बाद मैं दस तो पंद्रह घंटे बैठना शुरू किया जेड़ा पांच मिनट चल नहीं सकता बगैर सहारे तो फिर दस किलोमीटर पैदल चल के देखा उदू बाद रब ने अपनी सेवा नहीं चुने मैं रब का शुक्र करता हाँ। मैं वडियाई नहीं करता बस ब्रदर प्रदीप ने यह गल कही सी क्योंकि लिखन में कीता सी पास्टर मदन लाल इंटरनेशनल प्रीचर मैं कुछ नहीं हाँ मैं सिर्फ यीशु दा दास हाँ दासां दा दास हाँ पहली पास हाँ उहदी कृपा है। पिछले हफ्ते पिछले दो हफ्ते बाद जिहड़ा है अलग अलग देशों में परमेश्वर लेके आया और 11 कंट्रियों के प्रभु की सेवा करने के लिए मुझे मौका मिला है। अपने को क्या नहीं करना उसका धन्यवाद करना जो मुझे नहीं फिरता है। इस करके असी जी भक्ति करते हैं लिखा असी उसकी भक्ति करते हैं जिन्हों असी जानते हैं तड़का के देखा यीशु लोग तय करते हैं एक धर्म तब्दील करते हैं। हालेलुया की करते हैं बोलो ये की बनाते हैं ईसाई बनाते की बनाते मैं कहना हूं ना बाइबल की ईसाई शब्द नहीं है तो फिर बनाना क्यों है। ईसाई शब्द पवित्र बाणी वचन दे विच एक भी शब्द ईसाई नहीं है ना तो पंजाबी दी बाइबल च मिलेगा ना तो उर्दू दी बाइबल च मिलेगा ना तो हिंदी की बाइबल च मिलेगा ना तो दुनिया की भाषा के नहीं मिलेगा। ईसाई यीशु ईसाई सी या ईसाई बनाता है जिसने की आख्या जाओ जाके मेरा खुशखबरी का प्रचार सारिया बोलो कि कर दो कौम च कर दो की बना दो बोलो चेले का कोई धर्म नहीं होता। हालेलुया चेले का कोई धर्म नहीं होता उन्हों चेले बनाओ जेकर ईसाई कोई धर्म होंदा तो यीशु ने कह देना सी इन्हां नूं की बना दो सारे नूं की बना दो ईसाई बना दो। ईसाई शब्द नहीं है बाइबल दे विच पता नहीं किने थोप दिता सानू किने दे दिता ईसाई कोई बाइबल दे विच नहीं है शब्द। लोग कहते एक धर्म तब्दील करते हैं लोगों में जहर फैलाया जा रहा। मैं अज उन्हां लोगों नूं भी कहना चाहता जिहड़े धर्म के ठेकेदार ने साडे कले पंजाब च नहीं साडे पूरे देश में अज लोग नशे के नाल तड़फदे ने जवान लड़कियां चिट्टा पीदियां जवान लड़के चिट्टा पीते ने और कई परिवार टुट गए ने कई मावां दे जवान बच्चे उन्होंने हाथों से चले गए और एक धर्म के ठेकेदार जो देखते उन्होंने मौतों उन्होंने मरदे देखते हैं। जेकर एक प्रभु का दास उन्होंने लिए रो रो के रब अगे दुआ करता जोड़ा जवान लड़का है वो तरफ रहा नशे के लैके जो वर्त रख के रब अगे फरियाद करते हैं रबा अपनी जिंदगी बदल दे प्रभु ये हालात बदल दे जे प्रभु यीशु मसीह के चरणों में आ के और चिट्टा या दूसरे नशे छड़ दिता तो एक अच्छा इंसान बन जाता तो धर्म के ठेकेदार ने उन्होंने की नाम दे दिता इन्हें की बदल लिया धर्म बदल लिया मर जाए नशे में वो चंगा सी पर उसकी जिंदगी बच बच गई है वो उन्होंने बुरा लगता है
ਅੱਜ ਕਿੰਨੇ ਲੋਕ ਨੇ ਜਵਾਨ ਮੇਰੇ ਮਹੱਲੇ ਦੇ ਵਿੱਚ ਹੀ ਲਗਭਗ 40 ਤੋਂ 50 ਜਵਾਨ ਜਿਹੜੇ ਨੇ ਖਤਮ ਹੋ ਗਏ ਨਸ਼ੇ ਦੇ ਨਾਲ। ਇੱਕ ਪਰਿਵਾਰ ਦੇ 6 ਪੁੱਤਰ ਸਨ ਜਿਨ੍ਹਾਂ ਚੋਂ 4 ਚਿੱਟੇ ਦੇ ਸ਼ਿਕਾਰ ਬਣ ਕੇ ਮਰ ਗਏ ਨੇ। ਪੰਜਵਾਂ ਹੋਰ ਤਿਆਰ ਹੈ, ਜਵਾਨ ਲੜਕੀ ਹੈ, ਉਹ ਵੀ ਇਹੀ ਨਸ਼ਾ ਕਰਦੀ ਹੈ। ਕਿੰਨੇ ਜਵਾਨ ਲੜਕੀਆਂ ਲੜਕੇ ਨੇ ਅੱਜ ਕੋਈ ਉਹਨਾਂ ਨੂੰ ਧਿਆਨ ਨਹੀਂ ਕਰਦਾ। ਜੇਕਰ ਨਸੀਬ ਸਾਥ ਉਹਨਾਂ ਨੂੰ ਲੈ ਕੇ ਰੱਬ ਅੱਗੇ ਦੁਆ ਕਰਦਾ, ਵਰਤ ਰੱਖ ਕੇ ਪ੍ਰਾਰਥਨਾ ਕਰਦਾ ਤੇ ਉਹਨਾਂ ਨੂੰ ਨਾਮ ਦਿੱਤਾ ਜਾਂਦਾ, ਇੱਕ ਧਰਮ ਤਬਦੀਲ ਕਰਦੇ ਨੇ, ਲਾਲਚ ਦਿੰਦੇ ਨੇ। ਲਾਲਚ ਕੀ ਦਿੱਤਾ? ਉਹਦੀ ਜ਼ਿੰਦਗੀ ਬਚਾ ਲਈ। ਲਾਲਚ ਕੀ ਦਿੱਤਾ? ਉਹਨੂੰ ਮੌਤ ਦੇ ਮੂੰਹ ਚੋਂ ਖਿੱਚ ਕੇ ਲਿਆਉਂਦਾ ਹੈ, ਉਹਨੂੰ ਆਪਾਂ ਲਾਲਚ ਕਹਿੰਦੇ ਹਾਂ। ਉਹਦਾ ਧਰਮ ਤਬਦੀਲ ਨਹੀਂ, ਉਹਦੀ ਜ਼ਿੰਦਗੀ ਤਬਦੀਲ ਹੋ ਗਈ। ਹਾਲੇਲੂਯਾ, ਹਾਲੇਲੂਯਾ। ਯਿਸੂ ਮਸੀਹ ਜ਼ਿੰਦਗੀਆਂ ਤਬਦੀਲ ਕਰਦਾ, ਧਰਮ ਤਬਦੀਲ ਨਹੀਂ ਕਰਦਾ। ਇਸ ਕਰਕੇ ਜਿਹੜਾ ਮਨ ਦੇ ਵਿੱਚ ਭਰਮ ਹੈ ਉਹ ਬਾਹਰ ਕਰ ਦਿਓ। ਬਾਈਬਲ ਚ ਈਸਾਈ ਹੀ ਸ਼ਬਦ ਨਹੀਂ ਹੈ ਤੇ ਨਾ ਅਸੀਂ ਈਸਾਈਆਂ, ਨਾ ਈਸਾਈਆਂ ਦਾ ਪ੍ਰਚਾਰ ਕਰਦੇ ਹਾਂ। ਯਿਸੂ ਦਾ ਪ੍ਰਚਾਰ ਕਰਦੇ ਜੋ ਸੱਚਾਈ ਹੈ। ਹਾਲੇਲੂਯਾ, ਯਿਸੂ ਦਾ ਪ੍ਰਚਾਰ ਕਰਦੇ ਹਾਂ ਜੋ ਸੱਚਾਈ ਹੈ, ਸੋ ਜ਼ਿੰਦਗੀਆਂ ਬਦਲ ਦਿੰਦਾ। ਮੈਂ ਉਸ ਪ੍ਰਭੂ ਦੀ ਗੱਲ ਕਰਦਾ ਹਾਂ, ਮੈਂ ਧਰਮਾਂ ਦੇ ਮਜ਼ਹਬਾਂ ਦੇ ਵਿੱਚ ਜਾਣਾ ਨਹੀਂ ਚਾਹੁੰਦਾ। ਤੇ ਸਾਨੂੰ ਵੀ ਕਿਸੇ ਧਰਮ ਦੇ ਖਿਲਾਫ਼ ਬੋਲਣ ਦੀ ਜ਼ਰੂਰਤ ਨਹੀਂ ਹੈ। ਜਿਹੜੇ ਵੀ ਵਿਸ਼ਵਾਸੀ ਭੈਣ ਭਾਈ ਹੈ, ਜਿਹਨਾਂ ਫਲਾਨੀ ਜਗ੍ਹਾ ਗਿਆ ਸੀ ਉੱਥੋਂ ਕੁਛ ਨਹੀਂ ਮਿਲਿਆ, ਤੁਹਾਨੂੰ ਕਹਿਣ ਦੀ ਜ਼ਰੂਰਤ ਨਹੀਂ ਹੈ, ਤੁਸੀਂ ਆਪ ਗਵਾਹ। ਹਾਲੇਲੂਯਾ। ਲੋਕ ਤੁਹਾਡੀਆਂ ਜ਼ਿੰਦਗੀਆਂ ਨੂੰ ਦੇਖ ਕੇ ਪ੍ਰਭੂ ਯਿਸੂ ਦੇ ਚਰਨਾਂ ਵਿੱਚ ਜਾਣਗੇ। ਕਿਸੇ ਧਰਮ ਦੇ ਖਿਲਾਫ਼ ਬੋਲਣ ਦੀ ਜ਼ਰੂਰਤ ਨਹੀਂ, ਕਿਸੇ ਮਜ਼ਹਬ ਦੇ ਖਿਲਾਫ਼ ਬੋਲਣ ਦੀ ਜ਼ਰੂਰਤ ਨਹੀਂ, ਕਿਸੇ ਗੁਰੂ ਦੇਵੀ ਦੇਵਤੇ ਦੇ ਖਿਲਾਫ਼ ਬੋਲਣ ਦੀ ਜ਼ਰੂਰਤ ਨਹੀਂ। ਤੁਹਾਡੇ ਕੋਲ ਤਾਂ ਪ੍ਰਭੂ ਯਿਸੂ ਦਾ ਵਚਨ ਹੀ ਇੰਨਾ ਜਿਹੜਾ ਕਦੀ ਵੀ ਖਤਮ ਨਹੀਂ ਹੁੰਦਾ। ਹਾਲੇਲੂਯਾ। ਇਹ ਲੋਕਾਂ ਨੂੰ ਪੇਸ਼ ਕਰੋ, ਸੱਚਾਈ ਕੀ ਹੈ ਲੋਕਾਂ ਨੂੰ ਦੱਸੋ, ਤੇ ਜਿਹਨੂੰ ਇਹ ਸੌਦਾ ਪਸੰਦ ਆਏਗਾ ਉਹ ਆਪਣੇ ਆਪ ਖਿੱਚਿਆ ਲਏਗਾ। ਹਾਲੇਲੂਯਾ, ਹਾਲੇਲੂਯਾ। ਆਖਰੀ ਗੱਲ ਕਹਿ ਕੇ ਮੈਂ ਖਤਮ ਕਰਨ ਲੱਗਾ। ਅਗਲੀ ਗੱਲ ਹੈ ਪ੍ਰਭਣ ਦਾ ਭਾਈਚਾਰਾ, ਪ੍ਰੇਮ। ਉਸ ਤੋਂ ਪਹਿਲਾਂ ਨਹੀਂ ਕਿਹਾ ਤੁਸੀਂ ਉਹਦੀ ਭਗਤੀ ਕਰਦੇ ਜਿਹਨੂੰ ਜਾਣਦੇ ਨਹੀਂ, ਅਸੀਂ ਉਹਦੀ ਭਗਤੀ ਕਰਦੇ ਜਿਹਨੂੰ ਜਾਣਦੇ ਹਾਂ, ਕਿਉਂਕਿ ਪਰਮੇਸ਼ਰ ਵੀ ਇਹੋ ਜਿਹੇ ਭਗਤਾਂ ਨੂੰ ਪਸੰਦ ਕਰਦਾ ਜਿਹੜੇ ਕਿੱਦਾਂ ਕਰਨ, ਭਗਤੀ ਆਤਮਾ ਤੇ ਸੱਚਾਈ ਦੇ ਨਾਲ, ਆਤਮਾ ਤੇ ਸੱਚਾਈ ਦੇ ਨਾਲ ਪਰਮੇਸ਼ਰ ਦੀ ਕੀ ਕਰਨ, ਭਗਤੀ ਕਰਨ। ਪਰਮੇਸ਼ਰ ਇਹੋ ਜਿਹੇ ਭਗਤਾਂ ਨੂੰ ਪਸੰਦ ਕਰਦਾ ਹੈ। ਔਰ ਪੈਲੂਸ ਨੇ ਕਿਹਾ ਮੈਂ ਆਤਮਾ ਨਾਲ ਵੀ ਗਾਵਾਂਗਾ ਤੇ ਸਮਝ ਦੇ ਨਾਲ ਵੀ ਗਾਵਾਂਗਾ। ਕਈ ਆਤਮਾ ਚ ਤਾਂ ਬਹੁਤ ਭਰ ਜਾਂਦੇ ਨੇ, ਸਮਝ ਘੱਟ ਰੱਖਦੇ ਨੇ। ਹਾਲੇਲੂਯਾ, ਹਾਲੇਲੂਯਾ, ਹਾਲੇਲੂਯਾ। ਅੱਗੇ ਅਗਲੇ ਹੈ ਭਾਈਚਾਰੇ ਦਾ ਪਿਆਰ, ਬ੍ਰਹਮਣ ਦਾ ਪਿਆਰ। ਜੇਕਰ ਸਾਡੇ ਅੰਦਰ ਆਪਸ ਵਿੱਚ ਹੀ ਪਿਆਰ ਮੁਹੱਬਤ ਨਹੀਂ ਹੈ, ਨਫ਼ਰਤ ਨਾਲ ਭਰੇ ਹੋਏ ਆ ਤੇ ਫਿਰ ਚਰਚ ਵਿੱਚ ਵੀ ਆਉਂਦੇ ਆ ਤੇ ਕੁਛ ਨੂੰ ਚੱਲ ਕੇ ਦਿਖਾਉਂਦੇ ਹੋ ਕਿ ਆਤਮਾ ਵਿੱਚ ਮੈਂ ਬਹੁਤ ਭਰਿਆ ਜਾਂ ਭਰੀ ਹਾਂ, ਪਰ ਘਰ 'ਚ ਤੁਹਾਡੇ ਕਲੇਸ਼ ਹੈ, ਤੁਹਾਡੇ ਸਮਾਜ ਵਿੱਚ ਤੁਹਾਨੂੰ ਦੁੱਖ ਪਸੰਦ ਨਹੀਂ ਕਰਦੇ, ਕਿਉਂਕਿ ਤੁਹਾਡੀ ਭਾਸ਼ਾ ਦੇ ਕਾਰਨ, ਤੁਹਾਡੇ ਸੁਭਾਅ ਦੇ ਕਾਰਨ। ਤੇ ਕਲੀਸਿਆ ਵਿੱਚ ਵੀ ਆਉਂਦੇ ਹੋ ਪਰ ਦੋ ਉਂਗਲਾਂ ਅੱਗੇ ਕਰ ਦੇਣੀਆਂ ਜੈਮ ਸਿੰਘ ਦੀ, ਕਹਿਣਾ ਉਹ ਜੈਮ ਸਿੰਘ ਦੀ, ਉਹ ਜਾਮ ਸਿੰਘ ਦੀ ਹੈ, ਮੇਰਾ ਪਿੱਛਾ ਛੱਡ। ਹਾਲੇਲੂਯਾ। ਲਿਖਿਆ ਤੁਸੀਂ ਭਰਮਣ ਦਾ ਪਿਆਰ, ਇੱਕ ਦੂਜੇ ਨੂੰ ਪਿਆਰ ਮੁਹੱਬਤ ਕਰਨਾ। ਪਿਆਰ ਜਿਹੜਾ ਇੱਕ ਮੱਖਣਾ ਤੀਸ ਦੀ ਤਰ੍ਹਾਂ, ਚਮਕ ਪੱਥਰ ਦੀ ਤਰ੍ਹਾਂ ਹੈ। ਜਦੋਂ ਲੋਕ ਤੁਹਾਡੇ ਨਾਲ ਨਫ਼ਰਤ ਕਰਦੇ ਨੇ, ਜਦੋਂ ਤੁਸੀਂ ਇੱਕ ਕਦਮ ਅੱਗੇ ਵਧਾਉਂਦੇ ਹੋ ਤਾਂ ਲੋਹਿਆ ਸਖਤ ਨੂੰ ਦਰਸਾਉਂਦਾ ਹੈ, ਜਿਹੜੇ ਸਖਤ ਲੋਕ ਨੇ। ਜਦੋਂ ਆਪ ਇੱਕ ਕਦਮ ਵਧਾਓਗੇ, ਯਾਨੀ ਆਪ ਚਮਕ ਪੱਥਰ ਜਾਂ ਮੈਗਨੇਟ ਬਣ ਜਾਓਗੇ ਤਾਂ ਲੋਹਿਆ ਉੱਡ ਕੇ ਤੁਹਾਨੂੰ ਚਿੰਬੜ ਜਾਏਗਾ। ਹਾਲੇਲੂਯਾ। ਸਮਝ ਲੱਗੀ ਕਿ ਨਹੀਂ? ਜਿਹੜੇ ਲੋਕ ਤੁਹਾਡੇ ਨਾਲ ਨਫ਼ਰਤ ਕਰਦੇ ਨੇ, ਜਿਹੜੇ ਤੁਹਾਨੂੰ ਦੇਖਣਾ ਪਸੰਦ ਨਹੀਂ ਕਰਦੇ, ਜਿਹੜੇ ਤੁਹਾਡੇ ਨਾਲ ਬੋਲਣਾ ਪਸੰਦ ਨਹੀਂ ਕਰਦੇ, ਜਦੋਂ ਆਪ ਤੁਸੀਂ ਇੱਕ ਕਦਮ ਅੱਗੇ ਵਧਾਓਗੇ ਉਹਨਾਂ ਨੂੰ ਮਿਲਣ ਦੇ ਲਈ, ਉਹ ਉੱਡ ਕੇ ਤੁਹਾਡੇ ਨਾਲ ਆ ਜਾਵੇਗਾ। ਹਾਲੇਲੂਯਾ। ਇਹ ਹੈ ਮਸੀਹੀ ਭਾਈਚਾਰਾ। ਅਗਰ ਸਾਡੇ ਵਿੱਚ ਮਸੀਹਤ ਨਹੀਂ ਹੈ, ਪਿਆਰ
ਪਰ ਫਿਰ ਪਹਿਲਾ ਕੋਰਿੰਥੀਅਨ 13 ਦੇ ਲੁਕਾ ਵਿੱਚ ਜਾ ਕੇ ਪੜ੍ਹ ਲੈਣਾ, ਫਿਰ ਤੁਹਾਡਾ ਚਨਾ ਵਜੇ ਖਾਣਾ ਅੰਦਰ ਕੁਛ ਨਹੀਂ ਉਦਾਂ ਜਿਹਨੂੰ ਅਸੀਂ ਵੱਜਦੇ ਹਾਂ। ਫਿਰ ਪ੍ਰਭੂ ਦਾ ਵਚਨ ਸਾਨੂੰ ਦੱਸਦਾ ਭਰਪਣ ਦੇ ਪਿਆਰ ਨੂੰ ਕੀ ਕਰਨਾ ਹੈ, ਵਧਾਈ ਜਾਣਾ ਹੈ। ਹਾਲੇਲੂਇਆ। ਭਾਈਚਾਰੇ ਦੇ ਪਿਆਰ ਨੂੰ ਕੀ ਕਰਨਾ ਹੈ, ਵਧਾਈ ਜਾਣਾ ਹੈ। ਤੇ ਅੱਗੇ ਵੀ ਕਿਹਾ ਜੇਕਰ ਤੁਹਾਡੇ ਵਿੱਚ ਇਹ ਗੁਣ ਹੋਣ ਤੇ ਕਦੀ ਵੀ ਤੁਸੀਂ ਫੇਲ ਨਹੀਂ ਹੋ ਸਕਦੇ, ਕਦੀ ਵੀ ਅਸਫਲ ਨਹੀਂ ਹੋ ਸਕਦੇ। ਜਿਹਦੇ ਵਿੱਚ ਪਰਮੇਸ਼ਰ ਦਾ ਗੁਣ ਨਹੀਂ ਹੈ, ਲਿਖਿਆ ਉਹ ਅੰਨਾ ਹੈ ਤੇ ਉਹਨੂੰ ਮੋਟਾ ਦਿਖਾਈ ਦਿੰਦਾ ਹੈ। ਹਾਲੇਲੂਇਆ। ਉਹਨੂੰ ਕਿਤੇ ਦਿਖਾਈ ਦਿੰਦਾ ਹੈ, ਮੋਟਾ ਦਿਖਾਈ ਦਿੰਦਾ ਹੈ। ਤੇ ਪਰਮੇਸ਼ਰ ਨਹੀਂ ਚਾਹੁੰਦਾ ਕਿ ਅਸੀਂ ਅੱਖਾਂ ਹੁੰਦੇ ਹੋਏ ਵੀ ਅੰਨੇ ਬਣ ਜਾਈਏ। ਸਾਨੂੰ ਮਸੀਹੀ ਜ਼ਿੰਦਗੀ ਦੇ ਵਿੱਚ ਇਹ ਗੁਣ ਹੋਣੇ ਚਾਹੀਦੇ। ਪਹਿਲੀ ਗੱਲ ਸਾਡੇ ਕੀ ਹੋਣਾ ਚਾਹੀਦਾ, ਵਿਸ਼ਵਾਸ। ਦੂਸਰੀ ਗੱਲ ਨੇਕੀ ਹੋਣੀ ਚਾਹੀਦੀ। ਤੀਸਰਾ ਗਿਆਨ। ਚੌਥਾ ਸੰਯਮ। ਪੰਜਵਾਂ ਧੀਰਜ। ਛੇਵਾਂ ਔਰ ਸੱਤਵਾਂ ਪ੍ਰਭੂ ਦੇ ਪਿਆਰ ਨੂੰ ਵਧਾਈ ਜਾਣਾ ਹੈ। ਨਫ਼ਰਤ ਨਾਮ ਦੀ ਚੀਜ਼ ਤੁਹਾਡੇ ਕੋਲ ਹੋਣੀ ਨਹੀਂ ਚਾਹੀਦੀ। ਔਰ ਤੁਸੀਂ ਦੂਸਰਿਆਂ ਨੂੰ ਪਿਆਰ ਕਰੋਗੇ, ਪਿਆਰ ਬਹੁਤ ਸਾਰੇ ਗੁਨਾਹਾਂ ਦੇ ਪਰਦੇ ਨੂੰ ਪਾ ਦਿੰਦਾ ਹੈ, ਢੱਕ ਲੈਂਦਾ ਹੈ। ਇਸ ਕਰਕੇ ਨਫ਼ਰਤ ਨੂੰ ਆਪਣੀ ਜ਼ਿੰਦਗੀ ਚੋਂ ਕੱਢ ਕੇ ਪ੍ਰਭੂ ਦੇ ਪਿਆਰ ਨੂੰ, ਭਾਈਚਾਰੇ ਦੇ ਪਿਆਰ ਨੂੰ ਅੱਗੇ ਵਧਾਉਂਦੇ ਰਹਿਣਾ ਹੈ। ਨੌ ਸੱਸ ਦੇ ਨਾਲ ਜੇਕਰ ਬਣਦੀ ਨਹੀਂ ਹੈ ਤੇ ਸੱਸ ਦੀ ਨੌਣਾ ਨਹੀਂ ਬਣਦੀ, ਇੱਥੇ ਤਾਂ ਇਹੋ ਜਿਹੀ ਗੱਲ ਕੋਈ ਹੈ ਨਹੀਂ ਕਿ ਨੌਵਾਂ ਦੀ ਜਾਂ ਸੱਸ ਦੀ ਆਪਸੀ ਚੀਜ਼ ਨਾ ਬਣਦੀ ਹੋਵੇ। ਬੜੀਆਂ ਬੀਬੀਆਂ ਹੁਸ਼ਿਆਰਪੁਰ ਦੀਆਂ ਦਾ ਬੜਾ ਪਿਆਰ ਆਪਸੀ ਚੀਜ਼ ਸੱਸਾਂ ਨੌਵਾਂ ਦਾ। ਹਾਲੇਲੂਇਆ। ਅਗਰ ਇਹੋ ਜਿਹੀ ਗੱਲ ਹੈ ਵੀ ਆ ਤਾਂ ਅਸੀਂ ਇੱਕ ਦੂਜਾ ਆਪਣੀਆਂ ਆਪਣੀਆਂ ਗਲਤੀਆਂ ਨੂੰ ਮੰਨ ਕੇ ਤੇ ਪਰਮੇਸ਼ਰ ਦੇ ਪਿੱਛੇ ਚੱਲੀਏ। ਪ੍ਰਭੂ ਦਿਆਲੂ ਤੇ ਕਿਰਪਾਲੂ ਹੈ। ਸਿਰਫ ਉਹਨੇ ਸਾਨੂੰ ਚੁਣਿਆ ਨਹੀਂ ਹੈ ਕਿ ਸਾਨੂੰ ਸਿਰਫ ਬਰਕਤਾਂ ਮਿਲ ਜਾਣ ਜਾਂ ਚੰਗਿਆਈਆਂ ਮਿਲ ਜਾਣ, ਉਹਨੇ ਤਾਂ ਜ਼ਿੰਦਗੀ ਦੇਣ ਲਈ ਸਾਨੂੰ ਚੁਣਿਆ ਹੈ, ਸਵਰਗ ਦੇ ਅਧਿਕਾਰੀ ਬਣਾਉਣ ਦੇ ਲਈ ਸਾਨੂੰ ਚੁਣ ਲਿਆ ਹੈ। ਇਸ ਕਰਕੇ ਬਰਕਤਾਂ ਚੰਗਿਆਈਆਂ ਸਾਨੂੰ ਝੁੰਗੇ ਵਿੱਚ ਦਿੰਦਾ, ਫ੍ਰੀ 'ਚ ਦਿੰਦਾ, ਰੂੰਗੇ 'ਚ ਦਿੰਦਾ ਹੈ। ਔਰ ਇਹ ਉਹਦੇ ਲਈ ਮਾਮੂਲੀ ਜਿਹੀ ਗੱਲ ਹੈ। ਪ੍ਰਭੂ ਕਹਿੰਦਾ ਦੇਵ ਮੈਂ ਸਾਰੇ ਵਸਣ ਦਾ ਯਹੋਵਾ ਪਰਮੇਸ਼ਰ ਹਾਂ, ਕੀ ਕੋਈ ਕੰਮ ਮੇਰੇ ਲਈ ਕਠਿਨ ਹੈ। ਰੱਬ ਲਈ ਕੋਈ ਵੀ ਕੰਮ ਔਖਾ ਨਹੀਂ ਹੈ, ਉਹ ਸਭ ਕੁਝ ਕਰਨ ਦੀ ਸ਼ਕਤੀ ਰੱਖਦਾ ਹੈ। ਆਪਣੀ ਅੱਖਾਂ ਬੰਦ ਕਰੀਏ, ਆਪਣੇ ਮਨ ਨੂੰ ਤਿਆਰ ਕਰੀਏ, ਪ੍ਰਾਰਥਨਾ ਕਰੀਏ, ਪ੍ਰਾਰਥਨਾ ਕਰੀਏ। ਹਾਂ ਪ੍ਰਭੂ ਮੈਨੂੰ ਸ਼ਕਤੀ ਦੇ, ਮੇਰੇ ਵਿਸ਼ਵਾਸ ਨੂੰ ਜੋ ਗਿਰ ਚੁੱਕਿਆ ਹੈ ਫਿਰ ਤੂੰ ਖੜਾ ਕਰ, ਤਾਂ ਕਿ ਮੈਂ ਆਪਣੇ ਵਿਸ਼ਵਾਸ ਵਿੱਚ ਮਜ਼ਬੂਤ ਬਣਾਂ। ਚੇਲੇ ਦੀ ਦੁਆ ਕਰਦੇ ਸੀ ਪ੍ਰਭੂ ਸਾਡੇ ਵਿਸ਼ਵਾਸ ਨੂੰ ਮਿਲਾ, ਉਹ ਵੀ ਡਾਵਾਡੋਲ ਹੋ ਜਾਂਦੇ ਸੀਗੇ। ਆਪਣੇ ਪੂਰੇ ਹੋਏ ਵਿਸ਼ਵਾਸ ਨੂੰ ਉਠਾਈਏ, ਪ੍ਰਾਰਥਨਾ ਕਰੀਏ ਪ੍ਰਭੂ ਮੇਰੇ ਵਿਸ਼ਵਾਸ ਮਿਲਾ। ਜੇਕਰ ਨੇਕੀ ਕਰਨਾ ਜਾਣਦੇ ਹਾਂ ਨਹੀਂ ਕਰਦੇ ਤੇ ਅਸੀਂ ਪਾਪ ਕਰਦੇ ਹਾਂ। ਜੇਕਰ ਤੁਹਾਡੇ ਸਾਹਮਣੇ ਕੋਈ ਬਿਮਾਰ ਹੈ ਜਾਂ ਰੋਟੀ ਹੋਵਾ ਜਾ ਰਿਹਾ, ਕਿਸੇ ਦੇ ਘਰ ਵਿੱਚ ਖਾਣਾ ਨਹੀਂ ਭਰਦਾ, ਤੁਸੀਂ ਪੇਟ ਭਰ ਕੇ ਖਾਂਦੇ ਹੋ, ਤੁਹਾਡੇ ਬੱਚੇ ਖਾਂਦੇ ਨੇ, ਦੂਸਰਿਆਂ ਦੇ ਬੱਚੇ ਤੜਫਦੇ ਨੇ, ਇੱਕ ਬੁਰੀ ਤੋਂ ਵੀ ਰੱਬ ਦੇ ਲੋਕੋ ਅਗਰ ਤੁਹਾਡੀਆਂ ਨਜ਼ਰਾਂ 'ਚ ਇਹੋ ਜਿਹਾ ਕੋਈ ਇਨਸਾਨ ਹੈ ਤੇ ਆਪਣੇ ਖਾਣੇ ਵਿੱਚੋਂ ਵੀ ਬਚਾ ਕੇ ਉਹਨਾਂ ਨੂੰ ਦੇਣ ਦੀ ਕੋਸ਼ਿਸ਼ ਕਰੀਏ। ਜੇ ਨੇਕੀ ਕਰਨਾ ਚਾਹੁੰਦੇ ਹਾਂ ਨੇਕੀ ਨਹੀਂ ਕਰਦੇ ਤਾਂ ਤੁਸੀਂ ਪਾਪ ਕਰਦੇ ਹੋ। ਅਗਰ ਘਰ 'ਚ ਕੋਈ ਦੁਖੀ ਹੈ, ਲਾਚਾਰ ਹੈ, ਬਿਮਾਰ ਹੈ, ਜਿਹਦੇ ਕੋਲ ਕੋਈ ਕੱਪੜਾ ਨਹੀਂ ਹੈ, ਤੁਹਾਡੇ ਕੋਲ ਕੱਪੜਿਆਂ ਦੇ ਢੇਰ ਨੇ, ਉਹਨਾਂ ਨੂੰ ਦੇਣਾ ਸ਼ੁਰੂ ਕਰੀਏ। ਰੱਬ ਤੁਹਾਨੂੰ ਬਰਕਤਾਂ ਤੇ ਬਰਕਤਾਂ ਦਿੰਦਾ ਜਾਏਗਾ, ਉਹਦੇ ਕੋਲ ਕੋਈ ਵੀ ਘਾਟ ਨਹੀਂ ਹੈ। ਜੇਕਰ ਤੁਸੀਂ ਆਪ ਵੰਡਦੇ ਹੋ ਤੇ ਫਿਰ ਤੁਹਾਨੂੰ ਪਰਮੇਸ਼ਰ ਦਿੰਦਾ ਜਾਏਗਾ। ਤੁਸੀਂ ਵੰਡਦੇ ਜਾਓਗੇ, ਪਹਿਲਾਂ ਖਾਲੀ ਹੁੰਦਾ ਜਾਏਗਾ ਔਰ ਬਾਅਦ 'ਚ ਭਰਦਾ ਜਾਏਗਾ। ਆਪਣੇ ਆਪ ਨੂੰ ਪ੍ਰਭੂ ਦੇ ਸਪੁਰਦ ਕਰੀਏ, ਕੋਈ ਅੱਖੋਂ ਨਹੀਂ ਹੋਵੇ, ਆਪਣੇ ਆਪ ਨੂੰ ਰੱਬ ਦੇ ਚਰਨਾਂ 'ਚ ਰੱਖੀਏ ਤੇ ਪ੍ਰਾਰਥਨਾ ਕਰੀਏ ਪ੍ਰਭੂ ਮੈਨੂੰ ਤਾਕਤ ਦੇ ਤਾਂ ਕਿ ਮੈਂ ਦੂਸਰਿਆਂ ਦਾ ਭਲਾ ਕਰ ਸਕਾਂ। ਔਰ ਇਹਦੇ ਨਾਲ ਨਾਲ ਸਾਡੇ ਅੰਦਰ
परमेश्वर के ज्ञान को लेने की जरूरत है, संयम करने की जरूरत है, धीरज रखने की जरूरत है, भक्ति करने की जरूरत है, भाईचारे के प्यार को आगे बढ़ाने की जरूरत है। अगर इस वचन के मुताबिक महसूस करते हैं कि हाँ मेरी जिंदगी में कमियां पाई जाती है, तो प्रभु थोड़ी जिंदगी वो काम करने जा रहा है। जो अपने अपराधों को बोलने का कभी सफल नहीं होता, पर जेड़ा मन के शर्तला रब को देते दया करना होता है। आज अपनी गलतियों को रब के मन लिए वो तुम्हारे ते दया करना चाहता है। जेड़े बीमारियों के हालत में चले ठीक नहीं हो सके, और प्रभु आज उन्होंने चंगा करने जा रहा है। आत्मिक रीति ना पहला चंगाई पाओ, फिर सिर्फ शरीरिक रीति ना चंगे हो जाओगे। चंगाई तुम्हारी अपनी जबान के विच है, चंगाई ਤੁਹਾਡੇ ਗੁਪਨਿਆਂ ਦੇ ਵਿੱਚ ਹੈ, ਬਰਕਤਾਂ ਤੁਹਾਡੇ ਗੁਪਨਿਆਂ ਦੇ ਵਿੱਚ ਹੈ, ਰੱਬ ਦੇ ਘਰ ਕਦਮਾਂ ਵਿੱਚ। ਗੁਪਨਿਆਂ ਦੇ ਮਲ ਬੈਠ ਕੇ ਦੁਆਵਾਂ ਕਰਨੀਆਂ ਸ਼ੁਰੂ ਕਰੋ। ਰੱਬਾ ਮੇਰੀਆਂ ਕਮੀਆਂ ਨੂੰ ਮੇਰੀ ਜ਼ਿੰਦਗੀ 'ਚੋਂ ਖਤਮ ਕਰ। ਪ੍ਰਭੂ ਮੈਨੂੰ ਤਾਕਤ ਦੇ, ਸਾਮਰਥ ਦੇ, ਮੈਂ ਇਸ ਵਚਨ ਦੇ ਮੁਤਾਬਕ ਚੱਲ ਸਕਾਂ। ਮੇਰੀ ਮਦਦ ਕਰ, ਮੇਰੀ ਸਹਾਇਤਾ ਕਰ। ਥੈਂਕ ਯੂ ਲੋਰਡ ਗੋਡ, ਹਾਲੇਲੂਇਆ ਹਾਲੇਲੂਇਆ। Praise God, hallelujah, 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 hallelujah. अपने आप को प्रभु के सुपुर्द करिए, परमेश्वर के पवित्र हाथों में दीजिए। आखिर में जैसी पवित्र आत्मा तेरी प्रार्थना करेंगे, जड़ी पवित्र आत्मा ने नहीं भरे जब मैं कमांगा उदो उठ सकते नहीं। सब तो पहला उठन जिन्ना करे कोई लाद नहीं, जिन्ना करे बच्चे नहीं है वो खड़े हो जाओ पैना, या जिन्हें रिश्तेदार के घर में कोई लाद नहीं है रब उन्होंने भी दया करना चाहता है। जिन्हें अपने लड़के नहीं है परमेश्वर को भी देगा, ओरी कृपा ही दे द्वारा सब कुछ मिल सकता है। सिर्फ वो लोग उठन खड़े हो और इन्हें नाल नाल जिन्होंने छोटा छोटा च दर्दा पैनी है सिर्फ वो खड़े हो उन्होंने प्रार्थना की है। गठिए की बीमारी है छोटा दिन दर्दा वो खड़े हो जाए उन्होंने भी प्रार्थना करेंगे। सिर्फ वही लोग खड़े हो जिन्हें मैं कह रहा हाँ। हालेलुया हालेलुया Thank you.
ਜੇ ਸਭ ਪ੍ਰਾਰਥਨਾ ਵੀ ਹੰਦ ਵਿੱਚ ਰਹਾਂਗੇ ਕੋਈ ਅਪੂਰਤੀ ਨਾ ਹੋਵੇ ਸਭ ਪ੍ਰਭ ਦੀ ਵਡਿਆਈ ਕਰੀਏ ਸਭ ਦਾ ਪਾਠ ਕਰੀਏ ਸਭ ਪ੍ਰਭ ਦੀ ਵਡਿਆਈ ਕਰੀਏ ਹਾਲੇਲੂਇਆ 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 ਧੰਨਵਾਦ ਕਾਇਕ ਜੀ ਜਸ ਹਾਲੇਲੂਇਆ ਉਹ ਪੈਰ ਪੈ ਖੜੇ ਹੋ ਜੋ ਜਿਨ੍ਹਾਂ ਨੂੰ ਸੁਪਨੇ ਦੇ ਦੁਆਰਾ ਸ਼ੈਤਾਨ ਸਤਾਉਂਦਾ ਹੈ ਉਹ ਖੜੇ ਹੋਣ ਜਿਨ੍ਹਾਂ ਨੂੰ ਦੁਸ਼ਟ ਆਤਮਾ ਨੇ ਜਕੜਿਆ ਔਰ ਉਹ ਲੋਕ ਖੜੇ ਹੋ ਗਏ ਇਹਦੇ ਨਾਲ ਨਾਲ ਕਿਡਨੀਆਂ ਕਿਡਨੀਆਂ ਦੀ ਬਿਮਾਰੀ ਹੈ ਗੁਰਦਿਆਂ ਦੀ ਤਕਲੀਫ ਹੈ ਡਾਕਟਰਾਂ ਨੇ ਕਿਹਾ ਹੈ ਉਹ ਵੀ ਖੜੇ ਹੋ ਜਾਣ ਕੋਈ ਸ਼ਰਮਾਵੇ ਨਾ ਖੜੇ ਹੋ ਜਾਵਾਂਗੇ ਜਿਨ੍ਹਾਂ ਨੂੰ ਸੁਪਨਾ ਦੇ ਦੁਆਰਾ ਸ਼ੈਤਾਨ ਸਤਾਉਂਦਾ ਗੰਦੀਆਂ ਆਤਮਾਵਾਂ ਦੁਸ਼ਟ ਆਤਮਾ ਵਾਰ ਵਾਰ ਉਹਨਾਂ ਦੀ ਜ਼ਿੰਦਗੀ ਚ ਆਉਂਦੀਆਂ ਪ੍ਰਭੂ ਅੱਜ ਉਹਨਾਂ ਨੂੰ ਆਜ਼ਾਦ ਕਰਨਾ ਚਾਹੁੰਦਾ ਹੈ ਹਾਲੇਲੂਇਆ ਔਰ ਖੜੇ ਹੋਣ ਜਿਨ੍ਹਾਂ ਨੂੰ ਗੁਰਦਿਆਂ ਦੀ ਬਿਮਾਰੀ ਹੈ ਕਿਡਨੀਆਂ ਦੀ ਪ੍ਰੋਬਲਮ ਹੈ ਗੁਪਤ ਬਿਮਾਰੀਆਂ ਹੈ ਭੈਣਾਂ ਚੋਂ ਭਾਈਆਂ ਚੋਂ ਉਹ ਵੀ ਖੜੇ ਹੋ ਜਾਣਗੇ ਪ੍ਰਭੂ ਉਹਨਾਂ ਤੇ ਦਇਆ ਕਰੇਗਾ ਹਾਲੇਲੂਇਆ ਹਾਲੇਲੂਇਆ ਸਾਰੀ ਤਕਲੀਫ ਹੈ ਸਾਰ ਚ ਪ੍ਰੋਬਲਮ ਹੈ ਉਹ ਵੀ ਖੜੇ ਹੋ ਜਾਣਗੇ ਜਿਨ੍ਹਾਂ ਨੂੰ ਐਲਰਜੀ ਹੈ ਕਾਫੀ ਸਾਲਾਂ ਤੋਂ ਐਲਰਜੀ ਹੈ ਖਾਰਸ ਹੈ ਐਲਰਜੀ ਹੈ ਉਹ ਵੀ ਖੜੇ ਹੋ ਜਾਣ ਪਰਮੇਸ਼ਰ ਉਹਨਾਂ ਤੇ ਦਇਆ ਕਰੇਗਾ ਚਰਮ ਰੋਗ ਨੇ ਸਕਿਨ ਪ੍ਰੋਬਲਮ ਹੈ ਉਹ ਖੜੇ ਹੋ ਜਾਣਗੇ ਉਹਦੀ ਪ੍ਰਾਰਥਨਾ ਕਰਾਂਗੇ ਹਾਲੇਲੂਇਆ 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 ਫਾਦਰ ਥੈਂਕ ਯੂ ਜੀਸਸ ਹਾਲੇਲੂਇਆ ਸਕੇ ਮੋਢੇ ਵਿੱਚ ਤਕਲੀਫ ਹੈ ਸ਼ੋਲਡਰ ਦੇ ਵਿੱਚ ਉਹ ਵੀ ਖੜੇ ਹੋ ਜਾਣ ਪਰਮੇਸ਼ਰ ਉਹਨਾਂ ਤੇ ਦਇਆ ਕਰੇਗਾ ਰਾਤ ਨੂੰ ਸੋਣਾ ਬੜਾ ਭਾਰੀ ਲੱਗਿਆ ਮੁਸ਼ਕਲ ਲੱਗਿਆ ਸੱਜੇ ਮੋਢੇ ਵਿੱਚ ਦਰਦ ਸੀ ਭਾਈਆਂ ਚੋਂ ਪ੍ਰਭੂ ਨੂੰ ਚੰਗਾ ਕਰਨ ਜਾ ਰਿਹਾ ਰਾਤ ਨੂੰ ਨੀਂਦ ਨਹੀਂ ਆਈ ਪ੍ਰੋਬਲਮ ਹੋਈ ਹੈ ਪਰਮੇਸ਼ਰ ਦਇਆ ਕਰਨ ਜਾ ਰਿਹਾ ਹੈ ਹਾਲੇਲੂਇਆ ਕੱਬਾ ਹੱਥ ਤੇ ਪੈਰ ਉਹ ਸੌਂਦਾ ਹੈ ਉਹ ਵੀ ਖੜੇ ਹੋ ਕੇ ਕੱਬਾ ਹੱਥ ਜਾਂ ਬਾਂਹ ਤੇ ਪੈਰ ਸੌ ਜਾਂਦੇ ਹੈ ਵਾਰ ਵਾਰ ਪਰਮੇਸ਼ਰ ਉਹਨਾਂ ਤੇ ਦਇਆ ਕਰਨ ਜਾ ਰਿਹਾ ਹੈ ਪੂਰੀ ਹਾਲੇਲੂਇਆ ਹੱਥ ਚਾ ਕੇ ਸਭ ਤੋਂ ਪਹਿਲਾਂ ਵਾਰ ਕਰਨਾ ਸ਼ੁਰੂ ਕਰੀਏ ਹਾਲੇਲੂਇਆ ਥੈਂਕ ਯੂ ਜੀਸਸ ਪੂਰੀ ਹਾਲੇਲੂਇਆ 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 ਦੁਆ ਕਰੀਏ ਤੁਹਾਡੀ ਜ਼ੁਬਾਨ ਦੇ ਵਿੱਚ ਚੰਗਿਆਈ ਹੈ ਤੁਹਾਡੀ ਜ਼ੁਬਾਨ ਦੇ ਵਿੱਚ ਇੱਕ ਸ਼ਕਤੀ ਹੈ ਚੁੱਪ ਚੁੱਪ
ਆਉਂਦੇ ਨੇ ਜੋ ਪਵਿੱਤਰ ਆਤਮਾ ਨਾਲ ਪੜ੍ਹਨਾ ਚਾਹੁੰਦੇ ਰੱਬ ਦੀ ਸ਼ਕਤੀ ਦੇ ਨਾਲ ਸਮਰਥ ਨਾਲ ਪੜ੍ਹਨਾ ਚਾਹੁੰਦੇ ਨੇ ਉਹ ਲੋਕ ਖੜੇ ਹੋ ਗਏ ਤਾਂ ਫਿਰ ਬੇਨਤੀ ਕਰਕੇ ਪ੍ਰਭੂ ਦੇ ਦਰਸ਼ਨ ਦੇ ਉਹ ਸਾਰੇ ਮਿਲੀ ਦੁਆ ਕਰਾਂਗੇ ਤਾਂ ਕਿ ਪਰਮੇਸ਼ਰ ਆਪਣੀ ਸਮਰਥ ਦੇ ਨਾਲ ਭਰੇ ਔਰ ਪਰਮੇਸ਼ਰ ਦਾ ਨਾਮ ਉੱਚਾ ਹੋ ਜਾਏ ਉਹ ਲੋਕ ਖੜੇ ਹੋਣਗੇ ਜੋ ਪ੍ਰਭੂ ਦੀ ਸਮਰਥ ਦੇ ਨਾਲ ਪਵਿੱਤਰ ਆਤਮਾ ਨਾਲ ਭਰਨਾ ਚਾਹੁੰਦੇ ਨੇ ਜਿਨ੍ਹਾਂ ਨੂੰ ਕਾਫੀ ਸਾਲ ਹੋ ਗਏ ਪ੍ਰਭੂ ਵਿੱਚ ਚੱਲਦੇ ਆ ਪਰ ਹਲੇ ਵੀ ਆਤਮਾ ਤੋਂ ਬਿਜਦੇ ਨੇ ਔਰ ਪਰਮੇਸ਼ਰ ਉਹਨਾਂ ਨੂੰ ਬੁਰੇ ਐਸੇ ਵਕਤ ਭਰੇਗਾ ਮੇਰਾ ਵਿਸ਼ਵਾਸ ਹੈ ਹੋਲੀ ਹਾਲੇਲੂਯਾ
ਵਚਨ ਦੇ ਖੂਨ ਵਿੱਚ ਪਾਤਰ ਕਰੋ। ਯਿਸੂ ਮਸੀਹ ਦੇ ਨਾਮ ਸੇ ਮੰਗਦੇ ਹਾਂ, ਆਮੀਨ। ਸਭ ਦੇ ਜਨੋ ਦੇ ਔਰ ਕਿੰਨੇ ਲੋਕਾਂ ਨੂੰ ਪ੍ਰਭੂ ਦੇ ਆਤਮਾ ਨੇ ਸ਼ੁਰੂ ਕਿੰਨੇ ਲੋਕ ਪਵਿੱਤਰ ਆਤਮਾ ਭਰੇ ਨੇ ਆਪਣਾ ਪਰ ਕਰੋ ਸੋ ਤੇ ਰਾਤਾਈ ਦਾ ਪ੍ਰਭੂ ਯਿਸੂ ਦਾ ਪਰਵਾਹ ਕਰੋ। ਜਦੋਂ ਜਿਹੜੀ
ਦੇਖਦਾ ਕਲਾਮ ਸੱਚਾ ਆ ਜਿੰਦਾ ਰਹਿਣਾ ਹਮੇਸ਼ਾ ਲਈ ਸਾਰੇ ਨੇ ਪਿਆਰ ਕਰ ਚੁੱਕਿਆ ਸੁਪਰੀਮ ਗ੍ਰਾਮ ਜੀ ਨੇ ਕੋਲ ਕੀਤੀਆਂ ਲਿਖ ਕੇ ਵਿਖੇ ਬਿਲਾਵੀ ਨਾ ਮੰਗਦੇ ਆ ਆਮੀਨ ਸਾਰਿਆਂ ਨੂੰ ਮੇਰੀ ਬੇਨਤੀ ਕਰਦੇ ਹਾਂ ਅਸੀਂ ਆਖਰੀ ਪਰਤਤ ਨੰਬਰ ਸਾਰੇ ਆਪਣੀਆਂ ਕਥਨ ਪਰਤਨ ਸੈਂਟ ਕੋਸ਼ੀ ਗੁੰਜ ਕਰੇ ਹੁਣ ਸਾਡੇ ਪ੍ਰਭੂ ਯਿਸੂ ਮਸੀਹ ਦੀ ਕਿਰਪਾ ਪਿਤਾ ਪਰਮੇਸ਼ਰ ਦਾ ਪਿਆਰ ਪਿਤਰਾ ਪਰਮੇਸ਼ਰ ਦੀ ਉਹਦੇ ਸਾਰੇ ਜਨਮਾਂ ਨਾਲ ਸੰਤਾ ਪ੍ਰਚਾਰ ਦੇ ਵਿਸ਼ੇਸ਼ ਸੁਪਾਣੀ ਪਾਸਰ ਸੇਵਾ ਪਿਤਾ ਦੇ ਪੁੱਤਰ ਹੋਣ ਨਾਲ ਹੁਣ ਬਣਾਏਗੇ ਪ੍ਰਭੂ ਯਿਸੂ ਮਸੀਹ ਦੂਸਰੇ ਅੰਬੇਦਕਰ ਜਿਸ ਨੇ ਬਦਲ ਦਿਆ ਕਿ ਕੁੜੀ ਫੁੱਕੇ ਕਦੇ ਹਮੇਸ਼ਾ ਹਮੇਸ਼ਾ ਆਮੇਨ।